पेश करते ने सेवक साजन कंपनी लोपो साहब तो प्रसंग पाथरी का ब्याह कविसरी जत्था उजागर सिंह लोपो ते उन्हां दे साथी जी का खालसा श्री वाहेगुरु जी की फतेह। परम सत्कार गुरु रूप साह संगत जी, श्री गुरु नानक देव महाराज दे समुचे जीवन ने समुचे उन्हां दे आउण दे चमत्कार ने देश नूं जो रोशनाई दित्ती, उन्हां ने आप दे नेत्रां राही ये भारत खंड की मंदी दिशा नूं तक के अवतार धारिया राय भोए की तलवंडी कत्तक सुदी पूर्णमासी नूं। इत्थे स्वामी जी ने शेर लिखिया, नैणा नाल जां देश दी दिशा देखी गुरु नानक अवतार नूं धारिया तूं, जिन्हां तक ली आण के शरण तेरी ऊंच नीच नूं नहीं बचारिया तूं। उत्थे गुरु नानक पातशाह दे अवतार आउण दे नाल भारत खंड की भूमि ते और उन्हां दी दित्ती हुई शक्ति ते दुनिया ने जो नूर नजारे माने ते देवत्या ने मुबारक दित्तियां माता त्रिपता नूं एक कविता विच सुनो, बई तारन नहीं डुबदे भारत को अवतार लिया गुरु नानक ने। सुती सुन्नी भूमि ते गुलजार लिया गुरु नानक ने, तारन नहीं डुबदे भारत को अवतार लिया गुरु नानक ने। जी कादर दी कुदरत ने हर पासे मैं फल लाई ए, मां त्रिपता मैता कालू नू दिंदी फिर दी पवन बधाई ए। वीर नानकी दा बन के लै सार लिया गुरु नानक ने, तारन लई डुबदे भारत को अवतार लिया गुरु नानक ने। जी कादर दी कुदरत ने हर पासे मैं फल लाई ए, मां त्रिपता मैता कालू नू दिंदी फिर दी पवन बधाई ए। वीर नानकी दा बन के लै सार लिया गुरु नानक ने, तारन लई डुबदे भारत को अवतार लिया गुरु नानक ने। जमना च पुष्प सब महक पए, सब पतझड़ बूटे टैक पए, सुते हुए कईयां सदियां दे कबरां चो मुरदे सैक पए। सुती सुन्नी भूमि ते गुलजार लिया गुरु नानक ने, तारन लई डुबदे भारत को अवतार लिया गुरु नानक ने। जद बिच दरगाह दे पहुंच गई सी कूक दुखी भी दुनिया दी, हो जग दे बिच प्रकाश गई अबहादुर ऋषियां मुनियां दी। निराकार तो सरगुण दा अंग तार लिया गुरु नानक ने, तारन लई डुबदे भारत को अवतार लिया गुरु नानक ने। तीजर तो तांग चकोरा नू चंद चढ़िया बिच तलवंडी दे, चक्र शांति दा चलिया थम हले जुलम दी चंडी दे। शेष नाग दे शीस उतों ला पार लिया गुरु नानक ने, तारन लई डुबदे भारत को अवतार लिया गुरु नानक ने। ना बेगमपुर बिच रहन दिते ए अग जुलम दी बरदी ने, सज्जन भागो वर्गियां दे ना पाप सहे हम दर्दी ने। तोड़ सुतंत्र बलियां दा हंकार लिया गुरु नानक ने, तारन लई डुबदे भारत को अवतार लिया गुरु नानक ने। ऐसे पाक पैगंबरां दी हर बेले जुग नू लोड़ रहे, कलम उठा दरबार सिंगा है शहर काफियां जोड़ रहे। कंठ लगा के दुखियां नू कर प्यार लिया गुरु नानक ने, तारन लई डुबदे भारत को अवतार लिया गुरु नानक ने, अवतार लिया गुरु नानक ने। इस तरह गुरु नानक महाराज के अवतार आने के नाल बई चमना दे विच जिहड़े पुष्प सुके सी बहुत सदियां तो, उन्हां दे विच गुरु नानक महाराज के अवतार जामे की पौन लगी, जदों नूरी महक भर गई, नूरी महक भरन दे नाल सारे जगत जलंधे नूं खुशियां का उजाला हो गया, हर एक पासे नूरी प्रकाश खिंड गया। अज का दीवान गुरु नानक पातशाह दे जीवन विच्चों तुहाडे चरणां च पेश करन लगे हां, बई गुरु नानक महाराज की जिन्हें शरण तक ली उस दी किन्नी भी बिपत उस जग्यासू ते है, गुरु नानक महाराज ने उहदी बिपत दूर कीती। एक समय की गल है, गुरु नानक पातशाह जगत जलंधे नूं तारदे होए कलकत्ते की धरती ते पहुंचे। जदों कलकत्ते की धरती ते गए उत्थे मरदाना कला नाल सी गुरु नानक दे, मरदाना आखन लगा, महाराज
ਇੱਥੋਂ ਥੋੜੀ ਜਿਹੀ ਦੂਰ ਤੇ ਖਾਰਾ ਸਮੁੰਦਰ ਹੈ, ਮੈਨੂੰ ਤੁਸੀਂ ਖਾਰੇ ਸਮੁੰਦਰ ਦੇ ਜ਼ਰੂਰ ਦਰਸ਼ਨ ਕਰਾਓ। ਗੁਰੂ ਨਾਨਕ ਮਹਾਰਾਜ ਕਹਿੰਦੇ, ਮਰਦਾਨਿਆ ਕਈ ਵਾਰੀ ਤੂੰ ਸਮੁੰਦਰ ਦੇ ਵਿੱਚ ਦੀ ਲੰਘਿਆ, ਇਹ ਸਮੁੰਦਰ ਤੇ ਕੀ ਲੈਣਾ ਜਾ ਕੇ? ਮਰਦਾਨਾ ਕਹਿੰਦਾ, ਨਹੀਂ ਭਗਵਾਨ ਮੈਨੂੰ ਜ਼ਰੂਰ ਦਰਸ਼ਨ ਕਰਾਓ। ਗੁਰੂ ਨਾਨਕ ਪਾਤਸ਼ਾਹ ਮਰਦਾਨੇ ਨੂੰ ਲੈ ਕੇ ਇੱਕ ਦੱਸਿਆ ਵੀ ਸੁੱਕੇ ਰੇਤ ਦੀ ਢੇਰੀ ਸੀ ਸਮੁੰਦਰ ਦੇ ਵਿੱਚ, ਉੱਥੇ ਚਲੇ ਗਏ। ਉਸ ਢੇਰੀ ਦੇ ਉੱਤੇ ਗੋਰਖਨਾਥ 300 ਚੇਲਾ ਲੈ ਕੇ ਬੈਠਾ ਸੀ ਅਤੇ ਸਿੱਧ ਮੰਡਲੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਪਹੁੰਚ ਗਏ। ਜਦੋਂ ਸਿੱਧ ਮੰਡਲੀ ਦੇ ਵਿੱਚ ਗਏ ਤਾਂ ਗੋਰਖਨਾਥ ਨੇ ਆਦੇਸ਼ ਆਖੀ, ਆਪਸ ਮੇਂ ਮਿਲੇ ਔਰ ਸਲੂਕ ਪਿਆਰ ਦਾ ਦਿਖਾਇਆ ਇੱਕ ਦੂਜੇ ਨੂੰ। ਗੋਰਖਨਾਥ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਮਿਰਗਸ਼ਾਲਾ ਦਿੱਤੀ ਆਸਣ ਲਾਉਣ ਵਾਸਤੇ। ਤਾਂ ਭਰਥਰੀ ਨੂੰ ਆਪਦੇ ਚੇਲੇ ਨੂੰ ਆਖਿਆ ਗੋਰਖਨਾਥ ਨੇ, ਬੱਚਾ ਇਹ ਨਾਨਕ ਤਪਾ ਆਇਆ ਹੈ, ਆਪਾਂ ਇਸ ਨੂੰ ਭੋਜਨ ਛਕਾਉਣਾ ਹੈ, ਨਾਲੇ 360 ਚੇਲਾ ਮੇਰਾ ਛਕ ਲਏਗਾ ਭੋਜਨ। ਇਹ ਸਮੁੰਦਰ ਦਾ ਪਾਣੀ ਖਾਰਾ, ਜਾਂ ਤੂੰ ਕਿਸੇ ਨਦੀ ਤੋਂ ਲੈ ਕੇ ਆ। ਉਹ ਦੱਸਿਆ ਭਰਥਰੀ ਸੱਤ ਵਚਨ ਆਖ ਕੇ 64 ਮਣ ਪੱਕੇ ਦਾ ਡੋਲ ਚੱਕ ਕੇ ਨਦੀ ਤੋਂ ਪਾਣੀ ਲੈਣ ਵਾਸਤੇ ਜਾ ਰਿਹਾ। ਰਸਤੇ ਦੇ ਵਿੱਚ ਸਿਮਰਨ ਕਰਦਾ ਜਾਂਦਾ, ਉਹ ਨਦੀ ਤੋਂ ਪਾਣੀ ਭਰ ਕੇ ਜਦੋਂ ਵਾਪਸ ਮੁੜਿਆ, ਉਹਦੇ ਸਿਰ 'ਤੇ 64 ਮਣ ਪੱਕੇ ਦਾ ਡੋਲ, ਅਤੇ ਰਾਹ ਦੇ ਵਿੱਚ ਇੱਕ ਮਿਰਗਾਂ ਦੀ ਉਸਨੂੰ ਡਾਰ ਮਿਲੀ। ਉਹ ਮਿਰਗਾਂ ਦੀ ਡਾਰ ਦੇ ਵਿੱਚ ਇੱਕ ਮਿਰਗ ਹੰਕਾਰ ਦੇ ਵਸੀਭੂਤ ਹੋ ਕੇ ਕਲੋਲਾਂ ਕਰਦਾ ਸੀ, ਅਤੇ ਭਰਥਰੀ ਨੇ ਆਖਿਆ ਇਹਦੇ ਸਿਰ 'ਤੇ ਕਾਲ ਦਾ ਝੰਡਾ ਝੂਲਦਾ ਹੈ, ਇਹਨੂੰ ਆਪਦੀ ਮੌਤ ਦਾ ਪਤਾ ਨਹੀਂ, ਇਹ ਹੰਕਾਰ ਆਸ਼ਾ ਤ੍ਰਿਸ਼ਨਾ ਵਿਸ਼ੇ ਬੁਖਾਰਾਂ ਦਾ ਬੱਝਿਆ ਹੋਇਆ, ਇਹ ਮੌਤ ਨੂੰ ਭੁਲਾਈ ਫਿਰਦਾ, ਇਹ ਤਾਂ ਪਾਪੀ ਹੈ। ਭਰਥਰੀ ਨੇ ਉਸਨੂੰ ਆਖਿਆ, ਓਏ ਪਾਪੀ, ਤੇਰੇ ਸਿਰ 'ਤੇ ਕਾਲ ਦਾ ਝੰਡਾ ਝੂਲਦਾ ਹੈ ਅਤੇ ਤੈਨੂੰ ਪਤਾ ਨਹੀਂ ਤੂੰ ਵਿਸ਼ੇ ਬੁਖਾਰ ਦੇ ਵੱਸ ਹੋ ਕੇ ਇਹ ਪਾਪ ਕਰਦਾ ਹੈ। ਉਹ ਫਿਰ ਮਿਰਗ ਬੋਲਿਆ, ਆਖਣ ਲੱਗਾ, ਨਾਥ ਜੀ, ਮੈਂ ਪਾਪੀ ਕਾਹਦਾ ਹੈ? ਮੈਂ ਤਾਂ ਆਪਦੇ ਹੱਕ 'ਤੇ ਖੁਸ਼ੀਆਂ ਪ੍ਰਗਟਾਉਣਾ ਹੈ, ਆਪਦੇ ਹੱਕ 'ਤੇ ਖੁਸ਼ੀ ਪ੍ਰਗਟਾਉਣੀ ਕੋਈ ਗੁਨਾਹ ਨਹੀਂ, ਅਸਲ ਪਾਪੀ ਤਾਂ ਤੂੰ ਹੈ। ਬਈ 360 ਰਾਣੀ ਤਾਂ ਪਹਿਲਾਂ ਛੱਡਿਆ ਆ, ਹੁਣ ਤੇਰਾ ਜੂਨਾਪਤ ਦੇ ਰਾਜਾ ਕਮਲਾਪਤ ਦੀ ਲੜਕੀ ਦੇ ਨਾਲ 3 ਜਨਮ ਦਾ ਸੰਯੋਗ ਹੈ, ਜੇ ਅੱਜ ਰਾਤ ਨੂੰ ਤੂੰ ਉੱਥੇ ਨਾ ਪਹੁੰਚਿਆ ਤੇ ਤੂੰ ਕੱਲ੍ਹ ਨੂੰ ਨਰਕਾਂ ਨੂੰ ਚਲਿਆ ਜਾਵੇਂਗਾ, ਤੁਹਾਡਾ 3 ਜਨਮ ਦਾ ਸੰਯੋਗ ਪੱਕਾ ਹੈ। ਇਹ ਜਦੋਂ ਮਿਰਗ ਨੇ ਦੱਸਿਆ, ਭਰਥਰੀ ਦੇ ਦਿਲ ਦੇ ਵਿੱਚ ਇੱਕ ਫਿਕਰ ਜਿਹਾ ਖੜਾ ਹੋ ਗਿਆ। ਉਸ ਨੇ ਕਿਹਾ ਵੀ ਇਹ ਜਾਨਵਰ ਬੋਲਿਆ, ਭਾਖਿਆ ਦਿੱਤੀ ਗੱਲ ਸੱਚੀ ਹੈ। ਉੱਥੋਂ ਚਾਲੇ ਪਾ ਕੇ ਸਿੱਧ ਮੰਡਲੀ ਦੇ ਵਿੱਚ ਆ ਗਿਆ। ਆ ਕੇ ਉਸ ਨੇ ਸਿੱਧਾਂ ਨੂੰ ਆਖਿਆ, ਸਿੱਧੋ ਜਤੀਓ, ਮੇਰੇ ਸਿਰ ਤੋਂ ਇਹ ਡੋਲ ਲਾਹੋ। ਉਹ ਸਿੱਧਾਂ ਨੇ ਡੋਲ ਲਾਹਿਆ। ਜਦੋਂ ਡੋਲ ਲਾਹਿਆ ਤਾਂ ਗੋਰਖਨਾਥ ਆਖਣ ਲੱਗਾ, ਬੱਚਾ, ਅੱਗੇ 64 ਮਣ ਦਾ ਡੋਲ ਤੂੰ ਇਕੱਲਾ ਚੱਕ ਲੈਂਦਾ ਸੀ ਅਤੇ ਇਕੱਲਾ ਉਤਾਰ ਦਿੰਦਾ ਸੀ, ਅੱਜ ਕੀ ਗੱਲ ਹੋ ਗਈ? ਉਹ ਫਿਰ ਭਰਥਰੀ ਗੋਰਖਨਾਥ ਦੇ ਚਰਨ ਫੜ ਕੇ ਨਾਲੇ ਨੇਤਰਾਂ ਦੇ ਵਿੱਚੋਂ ਨੀਰ ਬਰਸਾਉਂਦਾ, ਨਾਲੇ ਰਾਹ ਦਾ ਬਾਕਾ ਸਾਰਾ ਦੱਸਦਾ, ਮਿਰਗ ਦਾ ਦੱਸਿਆ ਹੋਇਆ ਹਾਲ। ਆਖਣ ਲੱਗਾ, ਗੁਰੂ ਜੀ, ਮੈਂ 24 ਸਾਲ ਹੋ ਗਏ ਤੁਹਾਡਾ ਪਾਣੀ ਢੋਂਦਾ, ਅੱਜ ਮੇਰੇ 'ਤੇ ਬਿਪਤ ਦਾ ਸਮਾਂ ਆ ਗਿਆ, ਸੁਣੋ ਭਲਾ ਵੀ ਭਰਥਰੀ ਗੋਰਖਨਾਥ ਨੂੰ ਕੀ ਬਿਆਨ ਕਰਦਾ। ਰਾਮ ਰਾਮ ਰਟਦੇ ਰਹੋ ਜਬ ਲਗ ਘਟ ਮੇ ਪ੍ਰਾਨ, ਕਬੂ ਦਵੀਨਾ ਨਾਥ ਕੇ ਤੁਨ ਕਪੜੇਗੀ ਕਾਨ। ਕਹਿੰਦਾ ਭਰਥਰੀ ਨਾਥ ਜੀ, ਅਰਜੁ ਮੇਰੀ ਤੁਹਾਡੇ ਉੱਤੇ ਹੈ ਬਹੁਤ ਵਿਸ਼ਵਾਸ ਮੇਰਾ, ਨਿਰਧਨ ਹੋਈ ਕੇ ਤੂਸਾਂ ਦੀ ਸ਼ਰਨ ਤੱਕੀ, ਅੱਜ ਕਰਦੀ ਉਹ ਫੰਦ ਖਲਾਸ ਮੇਰਾ। ਇੱਕ ਰਾਤ ਜੇ ਹੋਰ ਬਤੀਤ ਹੋਗੀ ਹੋਜੂ ਨਰਕਾਂ ਦੇ ਬੀਚ ਨਮਾਸ ਮੇਰਾ। 12 ਸਾਲ ਹੋ ਗਏ ਪਾਣੀ ਢੋਮਦਾ ਮੈਂ, ਅੱਜ ਹੋ ਗਿਆ ਚਿੱਤ ਨਰਾਸ ਮੇਰਾ। ਤੁਸੀਂ ਸਾਰੀਆਂ ਕਲਾ ਭਰਪੂਰ ਆਏ, ਹੁਣ ਕੱਟ ਦਿਓ ਦੁੱਖਾਂ ਦਾ ਫਾਸ ਮੇਰਾ। ਜੂਨਾ ਪਤ ਦਾ ਕਮਲਾ ਪਤੀ ਰਾਜਾ, ਉਹਦੀ ਬੇਟੀ ਸੰਜੋਗ ਹੈ ਖਾਸ ਮੇਰਾ। 3 ਜਨਮੋਂ ਦਾ ਸਾਡਾ ਸੰਜੋਗ ਪੱਕਾ, ਉਹਦੇ ਚਰਨਾਂ ਚ ਸਵਾਸ ਹੈ ਸਵਾਸ ਮੇਰਾ। ਕੁਦਰਤ ਨਾਲ ਸੰਜੋਗ ਦੀ ਤਾਰ ਜੁੜ ਗਈ, ਮੇਟ ਸਕਿਆ ਨਾ ਕੋਈ ਇਤਿਹਾਸ ਮੇਰਾ। ਜੇ ਮੈਂ ਸ਼ਾਦੀ ਤੋਂ ਉਹਨੂੰ ਇਨਕਾਰ ਕਰਤੀ,
ਕੁੰਬੀ ਕੁੰਬੀ ਨਰਕੋ ਮੇ ਹੋਊਗਾ ਬਾਸ ਮੇਰਾ ਪੈਂਡਾ ਨਨ ਮੇ ਕਾ ਰੋਡ ਦਾ ਬਹੁਤ ਲੰਬਾ ਕੱਲ ਪਹੁੰਚਣਾ ਉੱਥੇ ਹੈ ਖਾਸ ਮੇਰਾ ਦਿਨਾ ਰਾਤ ਉਹ ਦੁੱਖਾਂ ਵਿੱਚ ਤੜਫਦੀ ਹੈ ਅਰਗੋ ਕੱਢਦੀ ਸਵਾਸ ਗੁਰਾਸ ਮੇਰਾ ਜਾਗਰ ਸਿੰਘ ਜੀ ਹੱਲ ਕੋਈ ਸੋਚਿਆ ਨਾ ਹੋ ਜੂ ਜੱਗ ਚੋ ਸਦਾ ਲਈ ਨਾਸ ਮੇਰਾ ਜਦੋਂ ਇਹ ਭਰਥਰੀ ਨਾਥ ਨੇ ਗੋਰਖਨਾਥ ਦੇ ਚਰਨਾਂ 'ਚ ਬੇਨਤੀ ਕੀਤੀ ਦਾਤਾ ਬਈ ਮੇਰੇ 'ਤੇ ਬਿਪਤ ਕਾਲ ਦਾ ਸਮਾਂ ਆ ਗਿਆ ਸਤਿਗੁਰੂ ਹੈ ਜਿਹੜਾ ਉਹ ਆਪਣੇ ਸੇਵਾਦਾਰਾਂ ਦੀ ਬਿਪਤ ਨਮਾਰਦਾ ਹੈ ਤੁਸੀਂ ਸਾਰੀਆਂ ਕਲਾ ਦੇ ਵਿੱਚ ਭਰਪੂਰ ਆਏ ਹਾਂ ਮੇਰੇ 'ਤੇ ਅੱਜ ਬਿਪਤ ਦਾ ਸਮਾਂ ਹੈ ਤੁਸੀਂ ਮੇਰੀ ਵੀ ਟਾਲੋ ਗੋਰਖਨਾਥ ਆਖਣ ਲੱਗਾ ਉਹ ਬੱਚਾ ਤੂੰ ਸ਼ਾਦੀ ਕਰਵਾਉਣ ਦੀ ਖਾਤਰ ਇਹ ਵਿਸ਼ੇ ਵਿਕਾਰ ਸੰਸਾਰ ਦੇ ਰਸ ਲੈਣ ਦੀ ਖਾਤਰ ਇਹ ਤੂੰ ਬਚਨ ਕੀ ਆਖਿਆ ਉਹ ਕਹਿੰਦਾ ਨਹੀਂ ਮਹਾਰਾਜ ਗੋਰਖ ਭਰਥਰੀ ਕਹਿੰਦਾ ਵੀ ਮੈਂ ਸ਼ਾਦੀ ਕਰਵਾਉਣ ਦੀ ਖਾਤਰ ਨਹੀਂ ਤੁਹਾਨੂੰ ਇਹ ਗੱਲ ਆਖੀ ਮਹਾਰਾਜ ਮੈਨੂੰ ਮਿਰਗ ਨੇ ਦੱਸਿਆ ਵੀ ਜੂਨਾ ਪੱਤ ਰਾਜੇ ਦੀ ਲੜਕੀ ਦੇ ਨਾਲ ਮੇਰਾ 3 ਜਨਮ ਦਾ ਸੰਯੋਗ ਪੱਕਾ ਹੈ ਜੇ ਅੱਜ ਰਾਤ ਮੈਂ ਇੱਥੇ ਹੋਰ ਕੱਟ ਲਈ ਮਹਾਰਾਜ ਮੈਂ ਤੜਕੇ ਨੂੰ ਨਰਕਾਂ ਨੂੰ ਚਲਿਆ ਜਾਊਂਗਾ ਮੈਨੂੰ ਨਰਕਾਂ ਚੋਂ ਕੌਣ ਬਚਾਊ ਸਾਡਾ ਇੱਕ ਦਿਨ ਦਾ ਹੀ ਸੰਯੋਗ ਰਹਿ ਗਿਆ ਗੋਰਖਨਾਥ ਆਖਣ ਲੱਗਾ ਬੇਟਾ ਉਹ ਤਾਂ 99 ਕਰੋੜ ਕੋਹ ਹੈ ਮੈਥੋਂ ਤਾਂ ਰਾਤੋ ਰਾਤ ਉੱਥੇ ਜਾਇਆ ਨਹੀਂ ਜਾਣਾ ਮੈਂ ਉਦਣ ਉਡਾਉਣ ਦੀ ਕੋਈ ਭਗਤੀ ਨਹੀਂ ਕੀਤੀ ਇਹ ਤਾਂ ਸਿੱਧੀ ਹੁੰਦੀ ਹੈ ਗੋਰਖਨਾਥ ਆਖਣ ਲੱਗਾ ਜੇ ਤੈਨੂੰ ਸ਼ਾਦੀ ਦਾ ਸ਼ੌਂਕ ਹੈ ਮੈਂ ਤੈਨੂੰ ਸੁਰਗ ਲੋਕ ਦੇ ਸਕਦਾ ਜਿਹਦੇ ਵਿੱਚ ਹਜ਼ਾਰਾਂ ਤਰ੍ਹਾਂ ਦੀਆਂ ਪਸ਼ਣਾਂ ਬੈਠੀਆਂ ਜਿਨ੍ਹਾਂ ਦੇ ਗੈਨ ਦੇ ਨਾਲ ਚੰਦ ਸੂਰਜ ਵੀ ਖੜ ਜਾਂਦੇ ਆ ਅੱਧੀ ਰਾਤ ਦਾ ਹਨੇਰਾ ਹੋਵੇ ਉਹ ਦੀਪਕ ਰਾਗ ਉਚਾਰ ਦੇਣ ਉੱਥੇ ਪ੍ਰਕਾਸ਼ ਹੋ ਜਾਂਦਾ ਸਾਰੀ ਦੁਨੀਆਂ 'ਤੇ ਐਸੀਆਂ ਉੱਥੇ ਕਿ ਬੈਠੀਆਂ ਪਰੀਆਂ ਬੇਟਾ ਤੂੰ ਉਹਨਾਂ ਨਾਲ ਸ਼ਾਦੀ ਕਰਵਾ ਲਈ ਜੇ ਤੂੰ ਇਸ ਮ੍ਰਿਤ ਮੰਡਲ 'ਤੇ ਚਰਨ ਜੀਵ ਹੋਣਾ ਚਾਹੁੰਦਾ ਮੈਂ ਤੈਨੂੰ ਸਾਰੀ ਸ੍ਰਿਸ਼ਟੀ ਦਾ ਰਾਜ ਦੇ ਸਕਦਾ ਚਾਰੇ ਯੁੱਗ ਤੇਰੀ ਦੁਨੀਆਂ ਪੂਜਾ ਕਰੂ ਬਈ ਆਹ ਜਿਹੜਾ ਤੇਰਾ ਸੰਯੋਗ ਆ ਜੂਨਾ ਪੱਤ ਦੇ ਰਾਜੇ ਦੀ ਲੜਕੀ ਦੇ ਨਾਲ ਇਹ ਮੈਥੋਂ ਭੁਗਤਾਇਆ ਨਹੀਂ ਜਾਣਾ ਇੱਕ ਗੋਰਖਨਾਥ ਉਹਦੇ ਸਿਰ ਦੇ ਉੱਤੇ ਹੱਥ ਧਰ ਕੇ ਧੀਰਜ ਧਰਾਉਣਾ ਵੀ ਬੇਟਾ ਫਿਕਰ ਨਾ ਕਰ ਬਈ ਮੈਂ ਤੇਰੇ ਤੈਨੂੰ ਅੰਤ ਸਮੇਂ ਮੁਕਤ ਕਰ ਦੂੰ ਨਰਕਾਂ 'ਚ ਨਹੀਂ ਜਾਣ ਦਿੰਦਾ ਪਰ ਸ਼ਾਦੀ ਨਹੀਂ ਮੈਂ ਕਰ ਸਕਦਾ ਸੁਣੋ ਭਲਾ ਵੀ ਗੋਰਖ ਕਿਵੇਂ ਜਵਾਬ ਦਿੰਦਾ ਓ ਕੀਤੇ ਹੋਏ ਜਿਹੜੇ ਬਚਨ ਪਗਾਉਂਦੇ ਨੇ ਬਿਰਲੇ ਜਹਾਨ ਤੇ ਨਜ਼ਰ ਆਉਂਦੇ ਨੇ ਸਿਰ ਉੱਤੇ ਹੱਥ ਧਰ ਕੇ ਬਤਾਉਂਦਾ ਹੈ ਭਰਥਰੀ ਉਦਾਸ ਤੀਰ ਜੋ ਤਾਰਾਉਂਦਾ ਹੈ ਬੰਦੇ ਦਰੜਾ ਜੋ ਮੁਕਾਇਆ ਜਾਣਾ ਨੀ ਤੁਸਾਂ ਦਾ ਸਹਿਯੋਗ ਬਗਤਾਇਆ ਜਾਣਾ ਨੀ ਮੇਰੇ ਵਿੱਚ ਉੱਡਣੇ ਦੀ ਕਰਾਮਾਤ ਨਾ ਜੂਨਾ ਪੱਤ ਜਾਇਆ ਜਾਣਾ ਰਾਤੋ ਰਾਤ ਨਾ ਕਹਿੰਦੇ ਜਾਦੂ ਟੂਣਾ ਹੈ ਨੀ ਜੋ ਬੁਖਾਇਆ ਜਾਣਾ ਨੀ ਤੁਸਾਂ ਦਾ ਸੰਯੋਗ ਭਗਤਾਇਆ ਜਾਣਾ ਨੀ ਕਹਿੰਦਾ ਰਾਤ ਕਰ ਸਕਦਾ ਬਰਸ ਬਾਰਾਂ ਦੀ ਬੰਜਰ ਬਣਾ ਦਾ ਖਿੜੀਆਂ ਬਹਾਰਾਂ ਦੀ ਕਹਿੰਦੇ ਮੈਥੋਂ ਬਿਨਾ ਸੂਰਜ ਚੜਾਇਆ ਜਾਣਾ ਨੀ ਤੁਸਾਂ ਦਾ ਸੰਯੋਗ ਭਗਤਾਇਆ ਜਾਣਾ ਨੀ ਰਿਲ ਸਿੱਧੀਆਂ ਦਾ ਮਾਲਕ ਕਹਾਉਣਾ ਮੈਂ ਕੰਗਲੇ ਨੂੰ ਚੱਕ ਤਖਤੀ ਬਠਾਉਣਾ ਮੈਂ ਅਸਾਂ ਦਾ ਨੁਮਾਜਿਆ ਹਲਾਇਆ ਜਾਣਾ ਨੀ ਤੁਸਾਂ ਦਾ ਸੰਯੋਗ ਭਗਤਾਇਆ ਜਾਣਾ ਨੀ ਕਹਿੰਦਾ ਇੰਦਰਾਪੁਰੀ ਦਾ ਤੈਨੂੰ ਦੇਦਾ ਰਾਜ ਮੈਂ ਚਾਰੇ ਯੁੱਗ ਕਰਾਇਓ ਬਾਰਾਂ ਦਾ ਰਾਜ ਮੈਂ ਇਹੋ ਜਿਹਾ ਨਜ਼ਾਰਾ ਜੋ ਛੁਪਾਇਆ ਜਾਣਾ ਨੀ ਤੁਸਾਂ ਦਾ ਸੰਯੋਗ ਭਗਤਾਇਆ ਜਾਣਾ ਨੀ ਉਮਰ ਵਧਾਦਾ ਦਿੰਦਾ ਨੀ ਮਰਨ ਜੀ ਚਾਰੇ ਯੁੱਗ ਪੂਜੂ ਦੁਨੀਆਂ ਚਰਨ ਜੀ ਕਹਿੰਦੇ ਕਾਲ ਦਾ ਗੁਰਾਸ ਖਵਾਇਆ ਜਾਣਾ ਨੀ ਤੁਸਾਂ ਦਾ ਸੰਯੋਗ ਭਗਤਾਇਆ ਜਾਣਾ ਨੀ ਕਹਿੰਦੇ ਬਾਗ ਤੇ ਬਹਾਰ ਜੋ ਪਵਨ ਰੰਗਲੇ ਮੋਤੀਆਂ ਜੜ ਤੇ ਪਲੰਗ ਰੰਗਲੇ ਸੁੱਖ ਸੰਸਾਰੀ ਜੋ ਛੁਪਾਇਆ ਜਾਣਾ ਨੀ ਤੁਸਾਂ ਦਾ ਸੰਯੋਗ ਭਗਤਾਇਆ ਜਾਣਾ ਨੀ ਕਹਿੰਦਾ ਸਾਦੀ ਵੱਲੋਂ ਮੇਰਾ ਸਾਫ ਅਨਕਾਰ ਹੈ ਮੁਖ ਵਿੱਚੋਂ ਮੰਗ ਤੇਰੀ ਜੋ ਵਿਚਾਰ ਹੈ ਜਾਗਰ ਸਿੰਘਾ ਕਿਰਪਾ ਬਿਨਾ ਗਾਇਆ ਜਾਣਾ ਨੀ ਕਹਿੰਦੇ ਗਾਇਆ ਜਾਣਾ ਨੀ ਤੁਸਾਂ ਦਾ ਸੰਯੋਗ ਭਗਤਾਇਆ ਜਾਣਾ ਨੀ ਇਸ ਤਰ੍ਹਾਂ ਗੋਰਖਨਾਥ ਨੇ ਆਖਿਆ ਉਹ ਬੱਚਾ ਇਹ ਚਾਰੇ ਯੁੱਗ ਕਰਾਂ ਉਮਰ ਦਰਾਜ ਮੈਂ
कहना तेरी चारे जुग उम्र दराज जानी के दराज लंबी उम्र नूं कहा जांदा है। बई मैं तेनू काल दे बसी भूत नहीं होण दिंदा, मेरे विच पावर है। कहिंदा उड़ने दे विच मेरे करामात नहीं, वह जूना पत जाया जाना रातों रात नहीं। जूना पत कहिंदा रातों रात नहीं जाया जाना, यह मैं उड़न उड़ाउण दी करामात भगती नहीं कीती। मैथों का जो मर्जी संसार का जो नज़ारा लैना है वह तैनू दे सकदा है, पर यह शादी वालों मेरा साफ इनकार है। मंग होर कुछ तेरी जो विचार है, बई तुसां दा संजोग मैं भगता नहीं सकता। यह जदों भरथरी नूं गोरखनाथ ने जवाब देता ते भरथरी दे जिहड़ा दिल दा मनारा सी खुशियां दा वह एकदम रेते दे बुरज वांगू ढह ढेरी हो गया। तां उत्थे उसने मन उदास करके बेसहारा होके ऐ फिर धरती वल नीमी पा के रोण लग्या। तो उस नूं फिर सिद्ध ने एक ने सलाह दित्ती, वह कहिंदा गल सुन भरथरी, तू शादी जूना पत जाके करवाउणी आ रातों रात, जे जाना चाहुंदा है। ये उड्डण दी करामात कलंदरां दे विच हुंदी है। कलंदर गुरसंघ जी उस नूं कहा जांदा जिहड़ा अख मीचले पताल च जावड़े ते अख मीचले आकाश में चढ़ जे, उस नूं कलंदर कहा जांदा। दुनिया के उत्ते ढाई कलंदर होए है, एक कलंदर तां बू अली कलंदर होया जो मुसलमाना दा बहुत वड्डा पैगंबर सी, एक गुरु नानक महाराज सिख कलंदर होए है, अद्धी कलंदर होई है मीरा जिहड़ी रविदास महाराज की चेली सी। ये कलंदरां दे लक्षण हुंदे है वह सुरती सवार हुंदे है। एक सिद्ध ने सलाह दित्ती, छीन सिद्धा ने यह विचार कीती, गुरु नानक ही करनगे काज तेरा। सिख कलंदर गुरु नानक उड सकदे, डिगण दिंदे नहीं खुशी दा ताज तेरा। गरीब नमाज गरीबी धार के पकड़ ला चरण जाके, दुख कट दू गरीब नमाज तेरा। जागर सिंह संसार दे छड झेड़े गुरु दिंदा नहीं होण नाराज तेरा, तेरा गुरु तेनू नाराज नहीं होण दिंदा। गुरु नानक बहुत वड्डा अवतार है, तू ओदे जाके चरण फड़ ला। भरथरी उथों फिर उठ्या जिथे गुरु नानक पातशाह मिर्गशाला ते बैठे सी, उथे जाके भरथरी गुरु नानक पातशाह दे चरण फड़ के बेनती करन लगा, दाता तू डुबद्या नूं पार लाउणा है, जिहड़ा तेरी शरण दे विच आ गया तू उस नूं भवसागर दे विचों पार करता। दाता अज मेरी भी संसार दे अंधकूप नेरे विच बेड़ी घूमण घेरी खा रही है, मेरी मंदभागी दी कर दे पार भवसलों बेड़ी। दाता भी मेरी बेड़ी घूमण घेरी विच पै गई। एक भरथरी गुरु नानक पातशाह दे चरण फड़ के आपदा दुख दसदा, सुनो भला भी किवें दसदा। जीव जिस वेले तेरे होण मिले, थोड़ा गुरु जी वसल दीदार मंगा। ना मैं मान चाहुंदा ना शान चाहुंदा, ना मैं सुरग ते मुक्त द्वार मंगा। थोड़े बचन दा रहे सत्कार सानू, तेथों कुछ ना होर दतार मंगा। खुश होके जे मिलो दरबार सिंगा, थोड़े चरण कमला दा प्यार मंगा। फड़ सत फड़ चरण सतगुरां दे, परथी मारन लगिया ताहा। पूरा गुरु पार करे फड़ के पव सागर जो बाहा, पूरा गुरु पार करे। शरण तुसां दी गया कट दो जन्म मरण दा गेड़ा, मेरा मंद भागी दा कर दो पार पव जलो बेड़ा। मेरा मंद भागी दा रुख मुख मोड़ गया, कहिंदा मेरे बिच ना शक्ती, हवा बिच उड़ने दी ऐसी करी नहीं मैं भगती। हवा बिच उड़ने दी ऐसे लंबे पेंडे दा कौन जगीसर करू नमेड़ा। मेरा मंद भागी दा कर दो पार पव जलो बेड़ा, मेरा मंद भागी दा। थोड़े बिन नरका चो मैनू नहीं बचाउंदा कोई, आता कुस हारा लिया ताइयों सुन ला तू मर जोई। तेरा तक सहारा लिया ओ संगे अवतार बिना, हुंदा सच दा नहीं नमेड़ा। मेरा मंद भागी दा कर दो पार पव जलो बेड़ा, मेरा मंद भागी दा। ओ जूना पत राजे दी न
लड़की नाल संजोग हमारा थोड़े बिन मिलना नी मैनू नरका चो सटकारा थोड़े बिन मिलना नी एक रात बीत गई जे एक रात बीत गई जे बजू बिच नरका वे बेड़ा मेरा मंद भागी दा कर दो पार पवजलों बेड़ा मेरा मंद भागी दा ओ तोड़े टुट दे नी जेड़े लिखते लेख बताता 360 साड़ी आया हा हा होर नमा गल पाता 360 साड़ी आया 360 साड़ी आया नवा पूब सोना खेड़ा मेरा मंद भागी दा कर दो पार पवजलो बेड़ा मेरा मंद भागी अजन सफल होगी है सेवा 24 साल दी कीती गोरुख मुख मोड़ गया सेवा कड़ी सलखनी बीती गोरुख मुख मोड़ गया जो तखते सतगुर ने उसनु कंठ लगाऊ केड़ा मेरा मंद भागी दा कर दो पार पवजलो बेड़ा मेरा मंद भागी फिकरां बिच डुब गया मैं गुरु जी जाल गमा दा तोड़ो दुखां बिच रुल देनू गुरु जी चरण कमल संग रोलो दुखां बिच रुल देनू ओ सतगुरु पूरा है कटदा दुख जगत दा जेड़ा मेरा मंद भागी दा कर दो पार पवजलो बेड़ा मेरा मंद भागी दा सुरती असवार बिना दिस दे नहीं सुरग दे मंदर हवा बिच उड़ने दी ताकत है तू सीख कलंदर हवा बिच उड़ने दी जागर साया गला तू सब नू बोल सुना दे चेड़ा मेरा मंद भागी दा कर दो पार पवजलो बेड़ा मेरा मंद भागी दा जदों ये शब्द गुरु नानक पातशाह नूं आख्या कहिंदा भगवान बई मैं सोडी शरण तकी आ सोडा फर्ज है शरण पिया दी लाज रखनी इत्थे स्वामी जी ने एक शेर लिखिया गुरु नानक सर्ब कला समर्थ सगती दुख भारत भूमि दा हरन आए कालू ऋषि दी करी उपासना सी पूरे कौल करार सी करन आए बन गए सहारे दुखियां दे शरण जिन्हां दी चारे ही बरन आए सब होणगे मुक्त दरबार सिंघा जिहड़े नानक गुरु दी शरण आए जिन्हां ने गुरु नानक दी शरण तकी आसरा लिया उह शरण पालक गुरु नानक पातशाह उस नूं भवसागर चों पार करदे रहे तां भरथरी नाथ ने आख्या दाता तुसीं बड़े बड़िआं दे कष्ट नमारे और सिद्ध मंडली नूं ज्ञान कीता जिहड़े होमा हंकार दे विच फसे सी उन्हां नूं तुसीं ज्ञान रूपी चिराग दे नाल उन्हां दे हिरदे च कमल प्रकाशिया उन्हां नूं नाम दी धुनी दसी पंजवें पातशाह ने सुखमणी च फरमाया भी जिहड़ा प्रभु दा सिमरन है गुरु नानक ने सिमरन नूं उपदेश दिता और सिमरन नूं पहल दिती आ सिमरन दी सेहत दिती आ पंजवें पातशाह कहिंदे प्रभु कै सिमरन नहचल आसन प्रभु कै सिमरन कमल वगासन जिहड़े प्रभु दा सिमरन करदे उन्हां दे हिरदे च कमल प्रकाश हो जांदा है उहदे विच दी सारा खर ब्रह्मांड दिसदा है भरथरी नाथ कहिंदा दाता तुसीं सिद्धां नूं ज्ञान दा उपदेश दे के होमा हंकार दे विचों कढ़िया हंकार इक ऐसी चीज़ है जिहड़ा कदे वास्ते भी भगती नूं सेवा नूं और सिमरन नूं थले ले जांदा है महाराज ने दस्या कहिंदे तीर्थ वरतर दान कर मन में धरै गुमान नानक ने फल जात है ज्यों कुंचर अशनान जिहड़ा माण आए इस तरह कर दिंदा सेवा सिमरन जिवें कुंचर हाथी अशनान करके आप दे उत्ते खाक डाल लैंदा इस तरह भरथरी कहिंदा महाराज तुसीं साडी होमा दी धजा सिटी साडे ते कृपा कीती मेरा भव सागर चों बेड़ा पार करो गुरु नानक पातशाह कहिंदे उह तेरा गुरु कहिंदा बई मैं करता धरता दुनिया दा रिद्ध सिद्धियां दा मालक है उह तेरा हुण भव सागर दे विचों बेड़ा नहीं पार लाउंदा 360 चेला बना लिया जदों विपत पैगी उह मुख मोड़ गया सिख तां गुरु दे बंधन कटदा हलत पलत विच अपने सेवक दी राखी करदा गुरु नानक पातशाह कहिंदे अच्छा तूं हुण साडी शरण तक ली असीं तैनूं भव सागर चों पार करांगे सुनो भला भी गुरु नानक पातशाह भरथरी दा धीरज किवें तरांदे आ ओ सुन के गल मिर्ग दी सोग मंडल विच बड़ गया तू
तेरे गल पख दी जो तैनू बतलाया। सतगुरु नानक कहिंदे पार्थरी दलगीर नो साडे बैठिया तो तू क्यों इना घबराया। सुन के गल मिर्ग दी सोग मंडल विच बड़ गया तो तेरे गल पख दी जो तैनू बतलाया। पैंदा दूर देख के गोरख मुखड़ा मोड़ गया छड़ना बेच बेवता दे का तू सस बनाया। सतगुर हलत पलत विच राखी करदा सेवक दी तैनू तेरे गुरु ने बिच दुबदा दे पाया। राजे महाराजिया दे पुत चेले करदा है राजे महाराजिया दे पुत चेले करदा है। पैगी बेपत सिस ते साफ जवाब सुनाया। ओ मेरी शरण आ गया रोग सोब सब हर दूंगा। मेरी शरण आ गया रोग सोब सग हर दूंगा। जू न पत नगरी में कड़ी च जाऊ पुचाया। बिछड़े मेल करा दू कमला पत दी लड़की ना चंद चकोरी दा अज जाऊ मेल कराया। संजोग बजोग भोगने पैंदे लिखे बदाता वे संत बचोला मिल जे जांदा है पगताया। ओहो के पौन सवारी जूना पत उड चलांगे। हो के पौन सवारी जूना पत उड चलांगे। सेती कर ला तैयारी क्यों तू चर लाया। परखली तैयार होई के चरना दे विच आखड़िया मुखो बोल वाहेगुरु डंडे उपर चढ़ाया। रबाब उते सवारी सीमर दाने मीर दी मिर्ग साला उते सतगुर आसन लाया। अखा बीच पहुंच गए जूना पत दी नगरी में। अखा बीच पहुंच गए जूना पत दी नगरी में। जागर सिंह पारतरी बागरे बेच बठाया। जदों गुरु नानक पातशाह ने परथरी दा धीरज धराया कहिंदे ओ परथरी तू फिकर ना कर साडे कोले रिद्ध सिद्धियां आपणे हाजर खड़ियां। जे तेरा गुरु तैनू बिपता दे विच छड गया तू साडी शरण तक ली। साडा फर्ज है शरण पिया दी लाज रखनी। और जिहड़ा सूरमे दी शरण आ गया सूरमे दा फर्ज है उस नू शरण देनी और उस ते खिमा करनी। तू भावे गोरखनाथ दा चेला है अज तेरे ते बिपत काल दा समा पै गया। असी तेनू फिक्र ना कर ए भवसागर दे विच्चों नरकां दे विच्चों बचावांगे। ओ परथरी दा दिल काला जिहा पैंदा जावे कहिंदा वी सूरज छिपण वाला है गुरु नानक पातशाह कोई तैयारी नहीं करदे। कहिंदा महाराज आपां लेट ना हो जाइए। गुरु नानक कहिंदे परथरी तू फिक्र ना कर अपने कोले सब पावर है तेनू दसा मिनटां च जूना पत लै चलांगे। परथरी नू कहिंदे तू तैयार हो जा। परथरी जदों तैयार हो गया गुरु नानक पातशाह ने उस दा आसन डंडे दे उपर लवाता। जदों डंडे दे उपर लवाया ते आप गुरु नानक पातशाह ने मिर्गशाला ते आसन लाता। मरदाने नू रबाब दे उत्ते बुझा के बिठा के सुरती सवार हो गए आकाश मंडल दे राही जूना पत दी नगरी उत्थे शहर दे विच जा वड़े। परथरी दा बाग दे विच आसन लवाता। जदों बाग दे विच आसन लवाया ते उस बाग दे विच ओ जूना पत दे राजे दी लड़की दी एक सहेली आई। उसने वेख्या भी इस बाग दे विच चंद चढ़िया पिया इन्ना हुशन पैर च पदम मथे दे विच जोत तेजी दी जगे मोतियां वर्गे चिट्टे दंद नेत्र अमृत भरे ठंडे और शांतमई चेहरा वेख के ओ खुशी हो गई। तेजी नाल गई जाके उसने ओ जूना पत दे राजे दी लड़की नू दस्या भैन तेरे बाग दे विच एक चौदवी दा चंद चढ़िया पिया उहदे ते हुशन बरसदा नूर बरसदा जे तू दर्शन करने ओ तेरे हुशन नू मा तेरे बाग दे विच एक चौदवी दा चंद चढ़िया पिया
ਉਹਦੇ ਤੇ ਹੁਸ਼ਨ ਵਰਸਦਾ ਨੂਰ ਵਰਸਦਾ ਜੇ ਤੂੰ ਦਰਸ਼ਨ ਕਰਨੇ ਉਹ ਤੇਰੇ ਹੁਸ਼ਨ ਨੂੰ ਮਾਤ ਕਰਦਾ ਉਹਦਾ ਹੁਸ਼ਨ ਜਿਹੜੀ ਬਾਗ ਦੇ ਵਿੱਚ ਬਹਾਰ ਖਿੜੀ ਹੈ ਉਹ ਸਾਰੀ ਰੂਪ ਧਰ ਕੇ ਉਹਦੇ ਕੋਲੇ ਬੈਠੀ ਹੈ ਉਹਦੇ ਹੁਸ਼ਨ ਨੇ ਬਾਗ ਦੀ ਬਹਾਰ ਦੇ ਫੁੱਲ ਫਿੱਕੇ ਪਾਤੇ ਔਰ ਜਿਹੜੀ ਕ੍ਰਾਂਤੀ ਉਹਦੇ ਮੱਥੇ ਦੀ ਸੂਰਜ ਵਰਗੀ ਹੈ ਮੈਨੂੰ ਐ ਲੱਗਦਾ ਜਿਵੇਂ ਸਾਰੀ ਦੁਨੀਆਂ ਤੋਂ ਸੋਹਣਾ ਯੂਸਫ ਹੁੰਦਾ ਐ ਲੱਗਦਾ ਜਿਵੇਂ ਗੋਪੀਆਂ ਦਾ ਕਾਹਨ ਆ ਗਿਆ ਹੁੰਦਾ ਜਿਹਦੇ ਪੀਤ ਪਤੰਬਰ ਮੋਰ ਮੁਕਟ ਬਜੰਤੀ ਕੰਠ ਮਾਲਾ ਐ ਨੂਰ ਦੀਆਂ ਝਲਕਾਂ ਪੈਂਦੀਆਂ ਭੈਣ ਐ ਲੱਗਦੇ ਜਿਵੇਂ ਰਾਮ ਭਗਵਾਨ ਆ ਗਏ ਹੁੰਦੇ ਆ ਸੁਣੋ ਭਲਾ ਫਿਰ ਉਹ ਭਰਥਰੀ ਦੀ ਸਿਫਤ ਕਰਕੇ ਬੀਬੀ ਕਿਵੇਂ ਦੱਸਦੀ ਹੈ ਉਹ ਕੀਤੇ ਹੋਏ ਜਿਹੜੇ ਬਚਨ ਪਗਾਉਂਦੇ ਨੇ ਬਿਰਲੇ ਜਹਾਨ ਤੇ ਨਜ਼ਰ ਆਉਂਦੇ ਨੇ ਕਹਿੰਦੀ ਚੌਦਵੀਂ ਦਾ ਚੰਦ ਬਾਗ ਚੋ ਚੜ ਗਿਆ ਵਾ ਬਾਗ ਦਾ ਹੁਸ਼ਨ ਤਾਬਿਆ ਚੋ ਖੜ ਗਿਆ ਵਿਸ਼ਨੂੰ ਸਰੂਪ ਰੂਪ ਸਮਾਇਆ ਹੈ ਬਾਗ ਨੂੰ ਵੀ ਬਾਗ ਜੋਗੀ ਨੇ ਲਗਾਇਆ ਹੈ ਕਹਿੰਦੀ ਚੌਦਵੀਂ ਦਾ ਚੰਦ ਬਾਗ ਚੋ ਚੜ ਗਿਆ ਵਾ ਬਾਗ ਦਾ ਹੁਸ਼ਨ ਤਾਬਿਆ ਚੋ ਚੜ ਗਿਆ ਵਿਸ਼ਨੂੰ ਸਰੂਪ ਰੂਪ ਸਮਾਇਆ ਹੈ ਬਾਗ ਨੂੰ ਵੀ ਬਾਗ ਜੋਗੀ ਨੇ ਲਗਾਇਆ ਹੈ ਕਹਿੰਦੀ ਜੋਗੀ ਫਿਰੇ ਜੱਗ ਦਾ ਹੁਸ਼ਨ ਠੱਗਦਾ ਮੈਨੂੰ ਦੂਜਾ ਉਹ ਜੂਸ ਵੀ ਹੀ ਲੱਗਦਾ ਢਾਈ ਅੱਟੀ ਮੁੱਲ ਜਿਸ ਦਾ ਪੁਆਇਆ ਹੈ ਬਾਗ ਨੂੰ ਵੀ ਬਾਗ ਜੋਗੀ ਨੇ ਲਗਾਇਆ ਹੈ ਕਹਿੰਦੇ ਲਸ਼ਮਣੋ ਸੀਤਾ ਆਏ ਰਾਮ ਛੱਡ ਕੇ ਮਾਸਤੀ ਦੇ ਵਿੱਚ ਬੈਠਾ ਝੰਡਾ ਗੱਡ ਕੇ ਬਿਸਵਾ ਮਿੱਤਰ ਸੰਗ ਲੈ ਕੇ ਆਇਆ ਹੈ ਬਾਗ ਨੂੰ ਵੀ ਬਾਗ ਜੋਗੀ ਨੇ ਲਗਾਇਆ ਹੈ ਕਹਿੰਦੀ ਮਥੁਰਾ ਦਾ ਕਾਨ ਸ਼ਾਨ ਹੈ ਨਰਾਲੀ ਨੀ ਬਾਗ ਦੀ ਬਹਾਰ ਹੋ ਗਈ ਮਾਤੋ ਬਾਲੀ ਨੀ ਪੈਰ ਚ ਪਦਮ ਦੂਰੋਂ ਹੀ ਦਸਾਇਆ ਹੈ ਬਾਗ ਨੂੰ ਵੀ ਬਾਗ ਜੋਗੀ ਨੇ ਲਗਾਇਆ ਹੈ ਕਹਿੰਦੀ ਮੁਖੜੇ ਦੇ ਰੰਗ ਫਿੱਕੇ ਪਾਤੇ ਫੁੱਲਾਂ ਦੇ ਕਹਿੰਦੀ ਪਾਤੇ ਫੁੱਲਾਂ ਦੇ ਫੁੱਲਾਂ ਦੇ ਕੋਲੋਂ ਮਾਤ ਹੁੰਦੇ ਮਾਤ ਫੁੱਲਾਂ ਦੇ ਚਿੱਟੇ ਦੰਦ ਚੰਦ ਦੇ ਖੁਸ਼ਾ ਰੁਮਾਇਆ ਹੈ ਬਾਗ ਨੂੰ ਵੀ ਬਾਗ ਜੋਗੀ ਨੇ ਲਗਾਇਆ ਹੈ ਕਹਿੰਦੀ ਜਿਹੜੀ ਜਗ੍ਹਾ ਉਸਨੇ ਚਰਨ ਤਰ ਤੇ ਸਦੀਆਂ ਦੇ ਸੁੱਕੇ ਬਾਗ ਹਰੇ ਕਰਤੇ ਬਾਗ ਵਿੱਚ ਨਵੀਂ ਹੀ ਬਹਾਰ ਲਿਆਇਆ ਹੈ ਬਾਗ ਨੂੰ ਵੀ ਬਾਗ ਜੋਗੀ ਨੇ ਲਗਾਇਆ ਹੈ ਮੱਥੇ ਦੀ ਤੇਜੀ ਸੂਰਜ ਸਮਾਨ ਚਮਕੇ ਕੰਬਲ ਹੈ ਮੁੱਖ ਸੋਨੇ ਬੰਗੂ ਦਮਕੇ ਨਾਮ ਦੀ ਖੁਮਾਰੀ ਦਾ ਨਸ਼ਾ ਚੜਾਇਆ ਹੈ ਬਾਗ ਨੂੰ ਵੀ ਬਾਗ ਜੋਗੀ ਨੇ ਲਗਾਇਆ ਹੈ ਉਹ ਤਾਂ ਸਾਰੀਆਂ ਕਲਾ ਚ ਭਰਪੂਰ ਜਾਪਦਾ ਦੀਦਾਰ ਦੇ ਕੇ ਦੁੱਖ ਕੱਟੇ ਤਿੰਨੇ ਤਾਪਦਾ ਭਾਗਾ ਨਾਲ ਜੋਗੀ ਦਾ ਦੀਦਾਰ ਪਾਇਆ ਹੈ ਬਾਗ ਨੂੰ ਵੀ ਬਾਗ ਜੋਗੀ ਨੇ ਲਗਾਇਆ ਹੈ ਉਹਦੇ ਨੇਤਰ ਪਿਆਰੇ ਨਿਆਰੇ ਮਨ ਮੋਦੇ ਆ ਜੈਸੇ ਚੰਦ ਤਾਰੇ ਆਵੇਂ ਸੋਭਾ ਪਾਉਂਦੇ ਆ ਖੁਸ਼ੀਆਂ ਚੋ ਪੰਛੀਆਂ ਚੋ ਮਟ ਪਾਇਆ ਹੈ ਬਾਗ ਨੂੰ ਵੀ ਬਾਗ ਜੋਗੀ ਨੇ ਲਗਾਇਆ ਹੈ ਕਹਿੰਦੀ ਚੱਲ ਮੇਰੇ ਨਾਲ ਕਰ ਲੈ ਦੀਦਾਰ ਨੀ ਉਤਰ ਜੂ ਤੇਰਾ ਗਮਾਂ ਦਾ ਬੁਖਾਰ ਨੀ ਜਾਗਰ ਨੂੰ ਜੀਣੇ ਆਪਣਾ ਬਣਾਇਆ ਹੈ ਆਪਣਾ ਬਣਾਇਆ ਹੈ ਬਾਗ ਨੂੰ ਵੀ ਬਾਗ ਜੋਗੀ ਨੇ ਲਗਾਇਆ ਹੈ ਇਸ ਤਰ੍ਹਾਂ ਜਦੋਂ ਜਾ ਕੇ ਦੱਸਿਆ ਕਹਿੰਦੀ ਮੈਨੂੰ ਐ ਲੱਗਦਾ ਜਿਵੇਂ ਮਥੁਰਾ ਦਾ ਕਾਹਨ ਆ ਗਿਆ ਹੁੰਦਾ ਉਹਦੀ ਸ਼ਾਨ ਨਿਰਾਲੀ ਹੈ ਅੜੀਏ ਜਿਹੜੀਆਂ ਕੋਕਲਾਂ ਬਾਗ ਦੇ ਵਿੱਚ ਰਾਗ ਉਚਾਰਦੀਆਂ ਸੀ ਕੋਇਲਾਂ ਬੁਲਬਲਾਂ ਉਸ ਬਾਗ ਦੇ ਵਿੱਚ ਹੋਰ ਨਵੀਂ ਰੰਗਣਾ ਆ ਗਈ ਜਿਹੜੀ ਜਗ੍ਹਾ ਉਸਨੇ ਚਰਨ ਧਰਤੇ ਸਦੀਆਂ ਤੋਂ ਸੁੱਕੇ ਬਾਗ ਹਰੇ ਕਰਤੇ ਉਹਨੇ ਤਾਂ ਸਦੀਆਂ ਤੋਂ ਜਿਹੜੇ ਸੁੱਕੇ ਬਾਗ ਸੀ ਉਹ ਹਰੇ ਕਰਤੇ ਉਹਦੇ ਪੈਰ 'ਚ ਪਦਮ ਦੂਰੋਂ ਹੀ ਦਸਾਇਆ ਹੈ ਬਾਗ ਨੂੰ ਵੀ ਭਾਗ ਜੋਗੀ ਨੇ ਲਗਾਇਆ ਹੈ ਪੈਰ ਦੇ ਪਦਮ ਦੀ ਇਹ ਨਿਸ਼ਾਨੀ ਹੁੰਦੀ ਹੈ ਜਿਹਦੇ ਚਰਨ ਦੇ ਵਿੱਚ ਪਦਮ ਹੋਵੇ ਉਹ ਮਣੀ ਵਾਂਗੂ ਚਮਕਦਾ ਹੁੰਦਾ ਇਹ ਸਾਧੂਆਂ ਦੇ ਹੁੰਦਾ ਜਿਹਦੀ 108 ਜਨਮ ਦੀ ਭਗਤੀ ਹੋਵੇ ਉਹਦੀ ਭਗਤੀ ਦਾ ਇਹ ਚਿੰਨ ਹੁੰਦਾ ਹੈ ਜਿਹੜਾ ਪਦਮ ਹੈ ਤਿੰਨ ਜਗ੍ਹਾ ਹੁੰਦਾ ਹੈ ਇੱਕ ਤਾਂ ਮਸਤਕ ਦੇ ਵਿੱਚ ਹੁੰਦਾ ਹੈ ਜਿਹਦੇ ਮਸਤਕ ਦੇ ਵਿੱਚ ਪਦਮ ਹੋਵੇ ਉਹਦੇ ਕਿੱਡੇ ਤੋਂ ਵੀ ਕਿੱਡਾ ਹੰਕਾਰੀ ਬੰਦਾ ਮੱਥੇ ਲੱਗਦੇ ਪਦਮ ਵਾਲੇ ਦੇ ਉਹ ਨਿਰਮਾਣ ਹੋ ਜਾਂਦਾ ਉਹਦੇ ਦਰਸ਼ਨ ਕਰਕੇ ਸਭ ਪਾਪਾਂ ਦਾ ਨਾਸ ਹੋ ਜਾਂਦਾ ਜਿਹਦੇ ਹੱਥ ਦੇ ਵਿੱਚ ਪਦਮ ਹੋਵੇ ਸੱਜੇ ਹੱਥ 'ਚ ਉਹ ਜੇ ਇੱਕ
हजार रुपया है ओदे कोले, ओ कपड़ा दे के मुठा भर भर बरताई जावे ओ हजार ही लखां नाल के मड़कूगा, वह घटदा नहीं खजाना नहीं मुकदा। ये हाथ दे पदम की निशानी है, जिहदे चरण दे विच पदम होवे ओ जिहड़ी जगह ते चरण धर देवे उत्थे तीर्थ प्रगट हो जांदे आ। पाणी च दस्या अठ सठ तीर्थ जह साध पग धरै तह बकुंठ जह नाम उचरै, उत्थे अठ सठ तीर्थां दी शक्ति प्रगट हो जांदी जिहदे पैर च पदम हुंदा। तां ओह बीबी कहण लगी बई मेरे नाल चल, उहदे पैर च पदम है, मस्तक दी तेजी सूरज वर्गी है, कंबल वर्गे नेत्र ठंडे अमृत पिन्ने, उहदे दर्शन करके तीने तापां दा नास हो जांदा, आद ब्याद उपाद तीने रोग कट्टे जांदे है, चल बीबी मेरे नाल चल। ओह दस्या जूना पत दे राजे दी लड़की उत्थों खुशियां दे नाल चली, बई हो सकदा जिहड़ा पति मेरा विछड़िया सी तीन जन्म दा किते ओह ना आ गया होवे, उहनूं ख्वाब दे विच रात नूं दर्शन होए बई मेरे पति दा जोगियां वाला भेख है, ओह जानी मैनूं मिल पिया। ਉਹ ਲੜਕੀ ਬਾਗ ਦੇ ਵਿੱਚ ਬਾਂਦੀਆਂ ਲੈ ਕੇ ਆ ਗਈ। ਜਦੋਂ ਬਾਗ ਦੇ ਵਿੱਚ ਆਈ ਅੱਗੇ ਬਾਗ ਦੀ ਨਹਾਰ ਵੇਖ ਕੇ ਰੌਣਕ ਵੇਖ ਕੇ ਉਹਦੇ ਮਨ ਨੂੰ ਸ਼ਾਂਤੀ ਆ ਗਈ। ਉਹਦੇ ਜਿਹੜੇ ਆਦ ਵਿਆਦ ਦੇ ਘੇਰੇ ਵਿੱਚ ਜਕੜੀ ਹੋਈ ਸੀ ਉਹਦੀ ਤ੍ਰਿਸ਼ਨਾ ਨਿਰੋਲ ਹੋ ਗਈ, ਸਭ ਪਾਸਿਓਂ ਕੱਟ ਕੇ ਤ੍ਰਿਸ਼ਨਾ ਉਹ ਭਰਥਰੀ ਦੇ ਚਰਨਾਂ 'ਚ ਜੁੜ ਗਈ ਵੀ ਇਹਦੀ ਸੇਵਾ ਕਰਨੀ ਚਾਹੀਦੀ ਹੈ। ਉਹਨੇ ਦਿਲ ਦੇ ਵਿੱਚ ਪਤੀ ਪਰਮੇਸ਼ਰ ਮੰਨ ਲਿਆ ਵੀ ਇਹ ਮੇਰਾ ਪਤੀ ਹੈ, ਮੈਂ ਇਹਦੀ ਅਰਧ ਸਰੀਰੀ ਹੈ, ਬਈ ਮੈਂ ਇਹਦੇ ਨਾਲ ਸ਼ਾਦੀ ਕਰਾਊਂ। ਉਸਨੇ ਪਰਨ ਕਰ ਲਿਆ, ਪਰਨ ਕਰਕੇ ਫਿਰ ਬਾਏ ਅੰਗ ਹੋ ਕੇ ਖੜ ਗਈ। ਉਹਦੇ ਦਿਲ ਨੂੰ ਖੁਸ਼ੀ ਇੰਨੀ ਹੋ ਗਈ ਜਿਵੇਂ 100 ਜਨਮ ਦੇ ਅੰਨੇ ਨੂੰ ਨੇਤਰ ਮਿਲ ਜਾਣ ਉਹਨੂੰ ਖੁਸ਼ੀ ਆ ਜਾਂਦੀ ਹੈ, ਜਿਵੇਂ ਬਹੁਤ ਜਨਮਾਂ ਦਾ ਖੁਸ਼ਿਆ ਹੋਇਆ ਰਾਜ ਦਿਲਾਂ ਦਾ ਫਿਰ ਦੁਬਾਰੇ ਮਿਲ ਜੇ ਉਹਨੂੰ ਇੰਨੀ ਖੁਸ਼ੀ ਆ ਗਈ। ਉਹਦੇ ਫਿਰ ਦਿਲ ਦੀ ਖੁਸ਼ੀ ਦੀਆਂ ਲਹਿਰਾਂ ਉਹ ਤੋਂ ਸਮਾਈਆਂ ਨਾ ਗਈਆਂ, ਜਿਵੇਂ ਕਿ ਸਤੀ ਸਰਲੋਚਨਾ ਦਾ ਪਤੀ ਜੰਗ ਦੇ ਵਿੱਚ ਸ਼ਹੀਦ ਹੋਇਆ ਉਹ ਦੁਬਾਰਾ ਫਿਰ ਹੱਸਿਆ ਸੀ ਉਹਨੂੰ ਖੁਸ਼ੀ ਆਈ। ਤਾਰਾਂਪਤੀ ਰਾਣੀ ਦਾ ਪੁੱਤਰ ਵਿਛੜਿਆ ਹੋਇਆ ਪਤੀ ਵਿਛੜਿਆ ਫਿਰ ਮਿਲ ਪਿਆ ਉਹਨੂੰ ਖੁਸ਼ੀ ਹੋਈ। ਉਸਨੇ ਉਸੇ ਵੇਲੇ ਬਾਏ ਅੰਗ ਹੋ ਕੇ ਉਸ ਨੂੰ ਆਪਦਾ ਪਤੀ ਮੰਨ ਕੇ ਚਰਨਾਂ 'ਤੇ ਸੀਸ ਨਮਾਤਾ ਔਰ ਦਿਲ ਦੇ ਵਿੱਚ ਨਾਲੇ ਫੁਰਨਾ ਕਰਦੀ ਵੀ ਅੱਜ ਮੈਨੂੰ ਮੇਰਾ ਪਤੀ ਚਿਰਾਂ ਤੋਂ ਵਿਛੜਿਆ ਮਿਲਿਆ, ਇਹ ਤੋਂ ਬਿਨਾਂ ਮੇਰਾ ਕੋਈ ਸਹਾਰਾ ਨਹੀਂ ਸੀ। ਉਸ ਲੜਕੀ ਆਪਣੀ ਫਿਰ ਖੁਸ਼ੀ ਸੁਣੋ ਭਲਾ ਵੀ ਕਿਵੇਂ ਪ੍ਰਗਟ ਕਰਦੀ ਹੈ। ਤੋਏ ਤਾਂਗ ਰਹਿੰਦੀ ਤੁਹਾਡੇ ਦਰਸ਼ਨਾਂ ਦੀ, ਗੁਰੂ ਦੇ ਦਿਓ ਆਣ ਜਮਾਲ ਕੇਰਾ, ਮੁੱਕ ਜਾਏ ਫਕੀਰੀ ਦਾ ਅਲਮਸਤ ਪੈਂਦਾ, ਪੁੱਛ ਲਓ ਮਸਕੀਨ ਦਾ ਹਾਲ ਕੇਰਾ, ਕੀਤੀ ਬਹਾਦਰ ਤਾਂ ਹੋ ਕਬੂਲ ਜਾਵੇ, ਮੇਰੇ ਵੱਲ ਜੇ ਕਰੋ ਖਿਆਲ ਕੇਰਾ, ਹੋਰ ਵੇਖਣਾ ਕੀ ਦਰਬਾਰ ਸਿੰਘਾ, ਨੀਹ ਲਾ ਬੈਠੇ ਤੇਰੇ ਨਾਲ ਕੇਰਾ, ਕੀਤਾ ਬਾਗ ਚ ਦੀਦਾਰ ਖੁਸ਼ੀ ਹੋ ਗਈ ਅਪਾਰ, ਪਾਤਾ ਕੰਠ ਵਿੱਚ ਹਾਰ ਤੇ ਨਮਾਤਾ ਸੀਸ ਪੀਆ ਨੂੰ, ਰਾਮ ਆ ਕੇ ਮਿਲ ਪੇ ਦੁਬਾਰਾ ਸੀਆ ਨੂੰ, ਖੁਸ਼ੀ ਜਾਂਦੀ ਨਾ ਸਮਾਈ, ਬਾਏ ਅੰਗ ਹੋ ਸਹਾਈ, ਦੂਣੀ ਰੌਣਕ ਬਣਾਈ ਬਾਗ ਦੀ ਬਹਾਰ, ਮੈਂ ਹੋ ਗਈ ਮਸਤਾਨੀ ਪਤੀ ਦੇ ਪਿਆਰ, ਮੈਂ ਕੀਤਾ ਬਾਗ ਚ ਦੀਦਾਰ ਖੁਸ਼ੀ ਹੋ ਗਈ ਅਪਾਰ, ਪਾਤਾ ਕੰਠ ਵਿੱਚ ਹਾਰ ਨਮਾਤਾ ਸੀਸ ਪੀਆ ਨੂੰ, ਰਾਮ ਆ ਕੇ ਮਿਲ ਪੇ ਦੁਬਾਰੇ ਸੀਆ ਨੂੰ, ਖੁਸ਼ੀ ਜਾਂਦੀ ਨਾ ਸਮਾਈ, ਬਾਏ ਅੰਗ ਹੋ ਸਹਾਈ, ਦੂਣੀ ਰੌਣਕ ਬਣਾਈ ਬਾਗ ਦੀ ਬਹਾਰ, ਮੈਂ ਹੋ ਗਈ ਮਸਤਾਨੀ ਪਤੀ ਦੇ ਪਿਆਰ, ਮੈਂ ਲੱਗਾ ਬਿਰਹੋਂ ਦਾ ਰੋਗ ਸੀਗਾ ਪਤੀ ਦਾ ਬਜੋਗ, ਫਿੱਕੇ ਲਾਗਾ ਦੇਸੀ ਭੋਗ ਰਾਜ ਦਰਬਾਰ ਦੇ, ਜੈਰ ਬਣ ਗਏ ਖਾਣੇ ਸੰਸਾਰ ਦੇ, ਲੱਖਾਂ ਸ਼ੁਕਰ ਮਨਾਉਂਦੀ ਰੋਮ ਰੋਮ ਜਸ ਗਾਉਂਦੀ, ਸੁੱਚੇ ਮੋਤੀ ਬਰਸਾਉਂਦੀ ਹਨਸਾਂ ਦੀ ਡਾਰ, ਮੈਂ ਹੋ ਗਈ ਮਸਤਾਨੀ ਪਤੀ ਦੇ ਪਿਆਰ, ਮੈਂ ਇਹ ਪ੍ਰਭੂ ਦੀ ਗਤੀ ਰੋਂਦੀ ਸੀਗੀ ਤਾਰਾਂਪਤੀ, ਜੁਦਾ ਪੁੱਤਰ ਤੇ ਪਤੀ
आ दोबारा मिल गए, कहिंदी मेरे दिल दे चमन खिल गए। जैसे सती सर लोचन नैन पति नू लोचन, जैसे सती सर लोचन नैन पति नू लोचन, बेग मना दे बोचन सत दे सहार में, होगी मस्तानी पति दे प्यार में। किड्डा मारिया सी लोड़ा काम रती दा बुछोड़ा, संजोग शिव जी ने तोड़ा सी क्रोध करके, फिर पति पाया जगो ज्योंदी मर के। मेरा मुक गया बैराग तेज गाए सुते भाग, मेरा मुक गया बैराग तेज गाए सुते भाग, जागर सिंघा सी चराग जागो पे गोबार में, होगी मस्तानी पति दे प्यार में। इस तरह जदों ओदे दिल नू खुशी आई, बई मेरा बहुत सदियां दा पति बिछड़िया, मैं ओदे दीदार करके मेरे मन नू शांति आ गई। मेरे ता सब कुछ एही है, जिमें गुरबाणी कहिंदी जिस मिलिया मन होए आनंद सो सतगुर कहिया, मन की दुबदा बिनस जाए परम पद पईऐ। जिदे मिलिया तो मन नू शांति आ जे, ओ भी पूर्ण हस्ती हुंदी है, ओदे दर्शन करके आद व्याद उपाद तीने ताप न मारन हारा, दुख हंता सुख रास, ताको बिघ न को लागा जाकी प्रभा के अरदास। ए सारे दुखां दा नास करन देण वाला जिहड़ा प्यारियां दा मलाप है, जदों प्यारियां दा मलाप हो जाए उदों संसार दे सुख उहदी झोली च पै जांदे। उहने कहा भी मेरा इह अज तों पति है, उह पति बना के चली गई ते उत्थे दस्या भी भरथरी नाथ बाग दे विच बैठा सी। उधर किसे गुफिए ने जाके राजे नू दस्या बई तेरी लड़की ने एक बाग दे विच जोगी बैठा है, ओ जोगी नू बई पति बना लिया। पति बना के उस दे कोले जांदी है, सेवा करदी है, ता ओ आखन लगा चंगा यों करो जोगी नू फिर उच्चे पहाड़ ते लै जो, पहाड़ तो सिट दो। ओ पुलिस ने फड़िया पहाड़ ते लै गए, गुरु नानक महाराज ने पहाड़ नू कहता ओए रूं बन जा, ओ रूं बन गया, भरथरी उत्थों बच गया, फिर बाग च आ गया। फिर शीए डिग दित्ती महाराज ओ तां फिर बच गया, कहिंदा चंगा समुंदर च सिट दिओ। ओनू फड़ के समुंदर च लै गए, समुंदर नू वरण देवते नू गुरु नानक ने हुक्म देता ओए इहनू डोबी ना, इह मेरा शिष्य है। तां उहने दस्या बई वरण देवते ने उसनू किनारे लाता, कहिंदे ना जल डोबे ना अग्नि साड़े, जिन्हां ने तेरा नाम जपिया, कहिंदे जिसको राखे साइया तिसको मार ना सके कोए, उहनू कौन मार सकदा सी, गुरु नानक दा हथ सी। ओ वरण देवते ने उसनू किनारे लाता। उस तो बाद भरथरी बाग दे विच फेर आ गया, राजे नू फेर पता लग्या, उह तां बच गया। उहने कहा भी इहनू इउं करो लकड़ां कट्ठियां करके चिखा दे विच भुआ के अगन दे दो। तां उसनू भरथरी नू फड़ के चिखा दे विच भुआया गया। महाराज ने अगन देवते नू हुक्म देता भी इहनू साड़ी ना, इहदा पूर्ण हथ, बई असीं इस दी मदद वास्ते आए हैं। ओ अगन देवते ने उसनू साड़िया ना, सारियां लकड़ां मच गईआं। भरथरी फेर बाग दे विच आ गया, राजे नू फेर पता लग्या बई इह तां बच गया। उहने फेर अफसर नू कहा इहनू ऐ करो भी जिहड़ा खूनी खूह है ओह खूह दे विच बरसे तां नू खड़े कीते हुंदे आ, ते उहदे विच सिट दिओ, इह डिगण सारे दी मौत हो जू, उत्ते बट्टा दे दिओ। ओह भरथरी नू इसे तरह कीता गया, उहदे विच सिटता। गुरु नानक पातशाह ने पहला ही दृष्टि दे नाल बरसे सी जिहड़े, उहनां नू इक घा दीआं तिड़ां बनातीआं, ते जदों गिट्टी दित्ती, मरदाना कहिंदा महाराज हुण तां भरथरी बच नहीं सकदा। महाराज कहिंदे कोई नहीं कढ लांगे, जा मरदाना तूं गिट्टी परे कर दी, आपे बाहर आ जू। ओह जदों सिट के चले गए ते मरदाने ने ऐ हथ लाया, ओह 100 मण दी गिट्टी अपने आप ही हिल के परे हो गई। ओह फिर भरथरी बाहर आ गया। जदों बाहर आया राजे नूं फिर पता लग्या, ओह तां फिर बच गया। राजे ने की कीता, कहन लगा भी इहनूं सरेआम चौंक दे विचाले सूली गड्ड के इस दी मौत कर दिओ, इहनूं सूली ते चाढ़ो, सब दुनिया दे सामने इत्थों वेखांगे किवें बचदा। अगे 4 वारी बच गया। भरथरी दे मुश्कां दे लईआं, बन्न लिया, हथ कड़ियां ला लईआं, ला के उस नूं दस्या भी ओह सूली वल नूं लै चले। जदों सूली वल गए
ਤਾਂ ਉੱਥੇ ਮਰਦਾਨਾ ਕਹਿੰਦਾ ਮਹਾਰਾਜ ਹੁਣ ਆਪਾਂ ਨੂੰ ਉਹਦੀ ਸਾਰ ਲੈਣੀ ਚਾਹੀਦੀ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆਉਂ ਘਰ ਹੁਣ ਆਪਾਂ ਚੱਲ ਗਏ। ਜਦੋਂ ਭਰਤਰੀ ਨੂੰ ਸੂਲੀ ਦੇ ਨੇੜੇ ਲਾਇਆ ਗੁਰੂ ਨਾਨਕ ਪਾਤਸ਼ਾਹ ਜਦੋਂ ਕੋਲੇ ਗਏ ਸੂਲੀ ਦੇ ਉਹਨਾਂ ਨੇ ਦ੍ਰਿਸ਼ਟੀ ਕੀਤੀ ਉਹ ਸੂਲੀ ਲਗਰਾਂ ਛੱਡ ਕੇ ਇਹ ਝਰਮਲ ਝਰਮਲ ਲੱਗ ਗਈ ਕਰਨ ਹਰੀ ਹੋ ਗਈ। ਉਹ ਰਾਜਾ ਕਮਲਾਪਤ ਇਹ ਕੌਤਕ ਦੇਖ ਕੇ ਹੈਰਾਨ ਹੋ ਗਿਆ ਬਈ ਇਹ ਅਵਤਾਰ ਕਿਹਦਾ ਜਿਹਦੇ ਦਰਸ਼ਨ ਕਰਕੇ ਸੂਲੀ ਵੀ ਹਰੀ ਹੋ ਗਈ, ਇਹ ਕਿਹੜੀ ਹਸਤੀ ਹੈ। ਉਹਨੇ ਫਿਰ ਭਰਤਰੀ ਨੂੰ ਕਹਿਤਾ ਵੀ ਸੂਲੀ ਨਾ ਦਿਓ। ਮਰਦਾਨੇ ਨੂੰ ਕੋਲੇ ਸੱਦ ਕੇ ਆਖਣ ਲੱਗਾ ਭਾਈ ਸਾਹਿਬ ਗੱਲ ਸੁਣੋ, ਇਹ ਜਿਹਦੀ ਤੂੰ ਰਬਾਬ ਵਜਾਉਣਾ ਇਹ ਰਾਗੀ ਬਹੁਤ ਵਧੀਆ ਲੱਗਦਾ ਹੈ, ਇਹ ਕੌਣ ਹਸਤੀ ਹੈ ਜਿਨ੍ਹਾਂ ਦੇ ਦਰਸ਼ਨ ਕਰਕੇ ਸੂਲੀ ਹਰੀ ਹੋ ਗਈ। ਇੱਕ ਕਮਲਾਪਤ ਰਾਜਾ ਮਰਦਾਨੇ ਨੂੰ ਸੁਣੋ ਭਲਾ ਵੀ ਕਿਵੇਂ ਪੁੱਛਦਾ। ਹੇ ਹੈਰਾਨ ਹਾਂ ਤੇਰੀਆਂ ਕੁਦਰਤਾਂ ਤੋਂ, ਬੜੇ ਜਗਤ ਮੇ ਖੇਲ ਕਮਾਲ ਕਰਤੇ, ਕਦੇ ਕੰਗਲਿਆਂ ਦੇ ਸੀਸ ਤੇ ਤਾਜ ਰੱਖਦਾ ਹੈ, ਲਾ ਕੇ ਗੱਦੀਓਂ ਭੂਪ ਬੰਗਾਲ ਕਰਤੇ, ਦਾਤਾ ਜਿਸ ਤੋਂ ਬਦਲ ਜੇ ਨਜ਼ਰ ਤੇਰੀ, ਹੌਲੇ ਕੌਡੀਓਂ ਲੱਖਾਂ ਦੇ ਲਾਲ ਕਰਤੇ, ਜਿਹਨੂੰ ਪੁੱਛੇ ਨਾ ਕੋਈ ਦਰਬਾਰ ਸਿੰਘਾਂ ਕਰ ਨਦਰਾ ਨਦਰ ਨਿਹਾਲ ਕਰਤੇ। ਪਹੁੰਚ ਗਏ ਸਤਿਗੁਰੂ ਨਾਨਕ ਦਿੱਤੇ ਦੀਦਾਰ ਅਚਾਨਕ, ਪਹੁੰਚ ਗਏ ਸਤਿਗੁਰੂ ਨਾਨਕ ਦਿੱਤੇ ਦੀਦਾਰ ਅਚਾਨਕ, ਬਰਸੇ ਜਦ ਮੋਤੀ ਮਾਨਕ ਹੋ ਗਿਆ ਚਾਨਣ ਜਗ ਸਾਰੇ, ਜੀ ਇਹ ਆਵ ਤਾਰ ਕੌਣ ਹੈ ਸੂਲੀ ਹਰੀ ਹੋ ਗਈ ਕਰਕੇ ਦੀਦਾਰੇ, ਜੀ ਇਹ ਆਵ ਐਸਾ ਅਵਤਾਰ ਨਰਾਲਾ ਦੁਨੀਆਂ ਤੇ ਕਰੇ ਉਜਾਲਾ, ਮੈਨੂੰ ਕਰਤਾ ਮਤਵਾਲਾ ਪਾ ਕੇ ਹੁਸਨਾ ਦੇ ਚਮਕਾਰੇ, ਜੀ ਇਹ ਆਵ ਤਾਰ ਕੌਣ ਹੈ ਸੂਲੀ ਹਰੀ ਹੋ ਗਈ ਕਰਕੇ ਦੀਦਾਰੇ, ਜੀ ਇਹ ਆਵ ਕਿੱਧਰੋਂ ਆਏ ਕਿੱਧਰ ਜਾਣਾ ਕਿੱਥੇ ਹੈ ਥਾਂ ਟਿਕਾਣਾ, ਸਾਡਾ ਸੀ ਪਾਗ ਜਗਾਣਾ ਜਿਹੜੇ ਆ ਗਏ ਚੱਲ ਕੇ ਦੁਆਰੇ, ਜੀ ਇਹ ਆਵ ਤਾਰ ਕੌਣ ਹੈ ਸੂਲੀ ਹਰੀ ਹੋ ਗਈ ਕਰਕੇ ਦੀਦਾਰੇ, ਜੀ ਇਹ ਆਵ ਇਹਨਾਂ ਦੀ ਧਨ ਹੈ ਮਾਤਾ ਜਿਨ੍ਹਾਂ ਨੂੰ ਪਾਗ ਲਗਾਤਾ, ਮੰਗਿਆ ਖੁਸ਼ ਕਰਕੇ ਦਾਤਾ ਜਿਹੜੀ ਮਾਤਾ ਦੇ ਹੈ ਰਾਜ ਉਦਲਾਰੇ, ਜੀ ਇਹ ਆਵ ਤਾਰ ਕੌਣ ਹੈ ਸੂਲੀ ਹਰੀ ਹੋ ਗਈ ਕਰਕੇ ਦੀਦਾਰੇ, ਜੀ ਇਹ ਆਵ ਰੱਬ ਨੂੰ ਮੈਂ ਦਿਲੋਂ ਭੁਲਾਇਆ ਜੋਗੀ ਨੂੰ ਬਹੁਤ ਸਤਾਇਆ, ਤਾਈਓ ਰੱਬ ਚੱਲ ਕੇ ਆਇਆ ਮੈਨੂੰ ਦੋਜਕਾਂ ਦੇ ਦੁੱਖ ਪੈਣ ਪਾਰੇ, ਜੀ ਇਹ ਆਵ ਤਾਰ ਕੌਣ ਹੈ ਸੂਲੀ ਹਰੀ ਹੋ ਗਈ ਕਰਕੇ ਦੀਦਾਰੇ, ਜੀ ਇਹ ਆਵ ਜਿਸਨੇ ਹੈ ਸੰਤ ਸਤਾਏ ਸਿੱਧਾ ਦੋਜਕ ਨੂੰ ਜਾਏ, ਦੁੱਖਾਂ ਦੀ ਮਿਲੇ ਸਜਾਏ ਬੇੜਾ ਲੱਗਣਾ ਨੀ ਪਾਰ ਕਿਨਾਰੇ, ਜੀ ਇਹ ਆਵ ਤਾਰ ਕੌਣ ਹੈ ਸੂਲੀ ਹਰੀ ਹੋ ਗਈ ਕਰਕੇ ਦੀਦਾਰੇ, ਜੀ ਇਹ ਆਵ ਆਇਆ ਖੁਦ ਚੱਲ ਕੇ ਅੱਲਾ ਨਿਆਰਾ ਇਹ ਦਿਸਦਾ ਕੱਲਾ, ਮੇਰਾ ਹਉਮਾਂ ਦਾ ਪੱਲਾ ਜਾਣ ਮੇਰੇ ਮਨ ਤੋਂ ਉਤਾਰੇ, ਜੀ ਇਹ ਆਵ ਤਾਰ ਕੌਣ ਹੈ ਸੂਲੀ ਹਰੀ ਹੋ ਗਈ ਕਰਕੇ ਦੀਦਾਰੇ, ਜੀ ਇਹ ਆਵ ਪਾਪੀ ਮੈਂ ਜਨਮ ਜਨਮ ਦਾ ਹਮਾਂ ਵਿੱਚ ਫਿਰਾਂ ਭਰਮ ਦਾ, ਪੇਤੀ ਤੂੰ ਇਹਦੇ ਮਰਮ ਦਾ ਜਾਣ ਸਿਫਤਾਂ ਦੇ ਸ਼ਬਦ ਉਚਾਰੇ, ਜੀ ਇਹ ਆਵ ਤਾਰ ਕੌਣ ਹੈ ਸੂਲੀ ਹਰੀ ਹੋ ਗਈ ਕਰਕੇ ਦੀਦਾਰੇ, ਜੀ ਇਹ ਆਵ ਨਗਰੀ ਦੇ ਪਾਗ ਜਗਾਏ ਚਰਨੋ ਮੁਬਾਰਕ ਪਾਏ, ਨਗਰੀ ਦੇ ਪਾਗ ਜਗਾਏ ਚਰਨੋ ਮੁਬਾਰਕ ਪਾਏ, ਸਾਡੀ ਹੀ ਖਾਤਰ ਆਏ ਜਾਗਣੇ ਸੀ ਪਾਗ ਹਮਾਰੇ, ਜੀ ਇਹ ਆਵ ਤਾਰ ਕੌਣ ਹੈ ਸੂਲੀ ਹਰੀ ਹੋ ਗਈ ਕਰਕੇ ਦੀਦਾਰੇ, ਜੀ ਇਹ ਆਵ ਦੱਸ ਦੇ ਤੂੰ ਅਸਲ ਨਿਸ਼ਾਨਾ ਇਹਨਾਂ ਕਾ ਤੋਂ ਮਸਤਾਨਾ, ਜਾਗਰ ਸਿਆਂ ਲਿਖ ਪਰਵਾਨਾ ਦੱਸ ਇਹਨਾਂ ਦੇ ਤੂੰ ਕੌਤਕ ਨਿਆਰੇ, ਜੀ ਇਹ ਆਵ ਤਾਰ ਕੌਣ ਹੈ ਸੂਲੀ ਹਰੀ ਹੋ ਗਈ ਕਰਕੇ ਦੀਦਾਰੇ, ਜੀ ਇਹ ਆਵ।
ਇਹ ਦੱਸਿਆ ਬਈ ਜਦੋਂ ਉਹ ਰਾਜੇ ਨੇ ਪੁੱਛਿਆ ਜਾ ਕੇ ਮਰਦਾਨੇ ਨੂੰ ਵੀ ਇਹ ਕਿਹੜਾ ਅਵਤਾਰ ਹੈ ਜਿਹਦੇ ਦਰਸ਼ਨ ਕਰਕੇ ਇਹ ਸੂਲੀ ਹਰੀ ਹੋ ਗਈ, ਇਹ ਲਗਰਾਂ ਛੱਡਿਆ ਹੀ ਸੁੱਕਾ ਦਰਖਤ ਹਰਾ ਨਹੀਂ ਹੁੰਦਾ, ਇਹਦੇ ਵਿੱਚ ਦੁਬਾਰੇ ਦੀਦਾਰ ਕਰਕੇ ਇਹ ਕਿਹੜੇ ਅਵਤਾਰ ਹੈ, ਇਹ ਕੌਣ ਹਸਤੀ ਹੈ? ਮਰਦਾਨਾ ਕਹਿਣ ਲੱਗਾ, ਰਾਜਨ ਇਹ ਹਸਤੀ ਤੇਰੇ ਦਰਸ਼ਨ ਤੈਨੂੰ ਦੇਣ ਵਾਸਤੇ, ਤੇਰੇ ਜਨਮ ਜਨਮਾਤਰਾਂ ਦੇ ਪਾਪਾਂ ਦਾ ਬੋਝ ਲਾਉਣ ਵਾਸਤੇ, ਤੇਰੀ ਹਉਮਾਂ ਨੂੰ ਚੂਰ ਕਰਨ ਵਾਸਤੇ ਇਹ ਪੰਜਾਬ ਭਾਰਤ ਦੇ ਵਿੱਚੋਂ ਆਈ ਹੈ। ਇਹ ਚੰਦਰਮਾ ਮਾਤਾ ਤ੍ਰਿਪਤਾ ਦੀ ਕੁੱਖੋਂ ਚੜ੍ਹਿਆ ਰਾਏ ਭੋਏ ਕੀ ਤਲਵੰਡੀ ਦੇ ਵਿੱਚ, ਇਹਨਾਂ ਦੇ ਨੂਰੀ ਰੁਸ਼ਨਾਈ ਲੈ ਕੇ ਲੱਖਾਂ ਚਕੋਰਾਂ ਨੂੰ ਸ਼ਾਂਤੀ ਪ੍ਰਾਪਤ ਹੋਈ। ਇੱਕ ਇਹਨਾਂ ਦੀ ਭੈਣ ਜਿਹੜੀ ਫਰਿਸ਼ਤਾ ਇਹਨਾਂ ਦੇ ਨਾਲ ਆਈ ਹੈ, ਇਹ ਸਾਰੀ ਦੁਨੀਆ ਦੇ ਕਰਤੇ ਧਰਤੇ ਆ ਤੇਰੇ ਭਾਗ ਜਗਾਮਣ ਵਾਸਤੇ ਆਏ ਹੈ। ਇਹਨਾਂ ਦੇ ਦਰਸ਼ਨ ਕਰਕੇ ਮਹਾਂਪਾਪੀ ਤੋਂ ਪਾਪੀ ਵੀ ਤਰ ਜਾਂਦੇ ਆ, ਜਿਨ੍ਹਾਂ ਨੂੰ ਕਿਤੇ ਵੀ ਢੋਈ ਨਾ ਮਿਲਦੀ ਹੋਵੇ ਉਹ ਗੁਰੂ ਨਾਨਕ ਦੇ ਦਰ 'ਤੇ ਆ ਕੇ ਪਾਕ ਪਵਿੱਤਰ ਹੋ ਜਾਂਦੇ ਆ, ਉਹਨਾਂ ਦੀ ਆਤਮਾ ਅਮਰ ਹੋ ਜਾਂਦੀ ਹੈ। ਇਹਨਾਂ ਦੇ ਦਰਸ਼ਨ ਕਰਕੇ ਕੌਡੇ ਰਾਕਸ਼ ਵਰਗੇ ਸਦਨੇ ਕਸਾਈ ਵਰਗੇ ਸ਼ਰਨ ਤੱਕ ਕੇ ਤਰ ਗਏ, ਔਰ ਇਹਨਾਂ ਦੇ ਦਰਸ਼ਨਾਂ ਦੇ ਨਾਲ ਤਪੇ ਕੜਾਹੇ ਠਰ ਕੇ ਇੱਕ ਮਰਦਾਨਾ ਬੋਲ ਕੇ ਜੂਨਾਗੜ੍ਹ ਦੇ ਰਾਜੇ ਨੂੰ ਗੁਰੂ ਨਾਨਕ ਪਾਤਸ਼ਾਹ ਦੀ ਸਿਫਤ ਕਰਕੇ ਦੱਸਦਾ ਵੀ ਇਹ ਤਾਂ ਤੇਰੇ ਭਾਗ ਜਗਾਉਣ ਵਾਸਤੇ ਖੁਦ ਈਸ਼ਵਰ ਆਇਆ ਹੈ, ਭਰਥਰੀ ਦਾ ਬਹਾਨਾ ਬਣਾ ਕੇ ਤੇਰੀ ਨਗਰੀ ਨੂੰ ਪ੍ਰਕਾਸ਼ਿਤ ਕਰਨ ਵਾਸਤੇ, ਸੁਣੋ ਭਲਾ ਵੀ ਮਰਦਾਨਾ ਉਸ ਨੂੰ ਗੁਰੂ ਨਾਨਕ ਦੀ ਸਿਫਤ ਕਿਵੇਂ ਸੁਣਾਉਂਦਾ। ਉਸਤਤ ਕਰਦੇ ਸੁਰ ਨਰ ਆ ਕੇ ਇਹਨਾਂ ਦੇ ਡੇਰੇ, ਨੂਰ ਖੁਦਾ ਦਾ ਭਾਗ ਜਗਾਵਣ ਆਇਆ ਹੈ ਤੇਰੇ, ਬਈ ਤੇਰੇ ਚੰਗੇ ਕਰਮ ਧਰਮ ਦਾ ਮਾਲਕ ਆਇਆ ਹੈ, ਹੈ ਕੁਦਰਤ ਦਾ ਮਾਲਕ ਖਾਲਕ ਭਾਗ ਜਗਾਇਆ ਹੈ। ਨੂਰੀ ਚੰਦ ਚੜਾ ਦੂ ਬੈਠਾ ਦੋਜਕ ਦੇ ਨੇਰੇ, ਨੂਰ ਖੁਦਾ ਦਾ ਭਾਗ ਜਗਾਵਣ ਆਇਆ ਹੈ ਤੇਰੇ, ਪਰਮ ਗਿਆਨ ਦਾ ਸੂਰਜ ਚੜਿਆ ਵਿੱਚ ਤਲਵੰਡੀ ਦੇ, ਮਾਤੇ ਪਿਤਾ ਦੇ ਜਾਏ ਨਜ਼ਾਰੇ ਰਹਿਮਤ ਠੰਡੀ ਦੇ, ਨਿਰਤ ਮੰਡਲ ਤੇ ਅਰਸਾ ਚੋਂ ਫੁੱਲ ਦੇਵਤਿਆਂ ਤੇਰੇ, ਨੂਰ ਖੁਦਾ ਦਾ ਭਾਗ ਜਗਾਵਣ ਆਇਆ ਹੈ ਤੇਰੇ, ਕਰ ਪ੍ਰਭੂ ਦੀ ਭਗਤੀ ਸ਼ਕਤੀ ਤੋਂ ਬਰ ਪਾਇਆ ਸੀ, ਮੈਤਾ ਕਾਲੂ ਬਾਪ ਜੋ ਰੱਬ ਨੂੰ ਗੋਦ ਖੜਾਇਆ ਸੀ, ਕਹਿੰਦੇ ਬਾਪ ਬੜਾ ਸਤਵਾਦੀ ਜਿਨਕੇ ਬਹੁਤ ਬੜੇ ਜੇਰੇ, ਨੂਰ ਖੁਦਾ ਦਾ ਭਾਗ ਜਗਾਵਣ ਆਇਆ ਹੈ ਤੇਰੇ, ਪਾਕ ਪਵਿੱਤਰ ਹਸਤੀ ਭੈਣ ਜੋ ਆਈ ਇਹਨਾਂ ਦੀ, ਭੈਣ ਵੀਰ ਦਾ ਪਿਆਰ ਦਿੰਦਾ ਰੁਸ਼ਨਾਈ ਇਹਨਾਂ ਦੀ, ਹਾਂਜੀ ਚੌਕੂਟਾਂ ਵਿੱਚ ਰੋਸ਼ਨ ਜਲਵੇ ਵੇਖੇ ਹੈ ਮੇਰੇ, ਨੂਰ ਖੁਦਾ ਦਾ ਭਾਗ ਜਗਾਵਣ ਆਇਆ ਹੈ ਤੇਰੇ, ਕਹਿੰਦਾ ਸ਼ੇਸ ਨਾਗ ਨੇ ਨੂਰੀ ਮੁਖ ਤੇ ਛਾਇਆ ਯਾਨ ਕਰੀ, ਕਰਤੀ ਫੇਰ ਬਹਾਲ ਜੋ ਫਸਲਾਂ ਗਊਆਂ ਬਹੁਤ ਚਰੀ, ਹਾਂਜੀ ਲੋਕ ਹੈਰਾਨ ਜਿਹੜੇ ਸੀ ਗੁੱਸੇ ਨੇ ਘੇਰੇ, ਨੂਰ ਖੁਦਾ ਦਾ ਭਾਗ ਜਗਾਵਣ ਆਇਆ ਹੈ ਤੇਰੇ, ਉਥੇ ਲੱਖਾਂ ਕੀਤੇ ਕੌਤਕ ਦੱਸਣੇ ਅੰਦਰ ਆਉਂਦੇ ਨਾ, ਬਰਮਾ ਵਿਸ਼ਨੂੰ ਮਹੇਸ਼ ਸੇਸ ਵੀ ਅੰਤ ਪਾਉਂਦੇ ਨਾ, ਹਾਂਜੀ ਲੱਖਾਂ ਮਨ ਦਾ ਪੱਥਰ ਸਾਡੇ ਉੱਪਰ ਨੂੰ ਘੇਰੇ, ਨੂਰ ਖੁਦਾ ਦਾ ਪ੍ਰਗਟ ਨੂਰ ਖੁਦਾ ਦਾ ਭਾਗ ਜਗਾਵਣ ਆਇਆ ਹੈ ਤੇਰੇ, ਓ ਕੁਲਾ ਤਾਰਜੂ ਤੇਰੀਆਂ ਨੀਵਾਂ ਚਰਨਾਂ ਤੇ ਟਹਿ ਜਾ, ਨੀਵਾਂ ਚਰਨਾਂ ਤੇ ਟਹਿ ਜਾ, ਹੈ ਸਤਿਗੁਰੂ ਹੈ ਦਿਆਲੂ ਨੂਰ ਨਜ਼ਾਰੇ ਤੂੰ ਲੈ ਜਾ, ਉਸਤ ਕਰਦੇ ਸੁਰ ਨਰ ਆ ਕੇ ਇਹਨਾਂ ਦੇ ਡੇਰੇ, ਨੂਰ ਖੁਦਾ ਦਾ ਭਾਗ ਜਗਾਵਣ ਆਇਆ ਹੈ ਤੇਰੇ। ਇਸ ਤਰ੍ਹਾਂ ਜਦੋਂ ਮਰਦਾਨੇ ਨੇ ਕਿਹਾ ਵੀ ਤੂੰ ਨੀਵਾਂ ਹੋ ਕੇ ਇਹਨਾਂ ਦੇ ਚਰਨ ਫੜ ਲਾ, ਤਾਂ ਦੱਸਿਆ ਉਹ ਜੂਨਾ ਪੱਤ ਦਾ ਰਾਜਾ ਸੀ ਜਿਹੜਾ ਕਮਲਾ ਪੱਤ, ਉਹਨੇ ਗੁਰੂ ਨਾਨਕ ਦੇ ਚਰਨ ਫੜ ਲਏ, ਕਹਿੰਦਾ ਮਹਾਰਾਜ ਵੀ ਮੈਥੋਂ ਗਲਤੀ ਹੋ ਗਈ, ਜੋਗੀ ਨੂੰ ਸਤਾਇਆ ਗਿਆ, ਮੈਨੂੰ ਦੱਸੋ ਹੁਣ ਕੀ ਹੁਕਮ ਹੈ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਵੀ ਇਹ ਤੇਰੀ ਲੜਕੀ ਦੇ ਨਾਲ ਇਹਦਾ ਸੰਯੋਗ ਹੈ, ਤੂੰ ਇਹਦੇ ਨਾਲ ਸ਼ਾਦੀ ਕਰ ਦੇ। ਉਹ ਕਹਿੰਦਾ ਮਹਾਰਾਜ ਇਹਦਾ ਤਾਂ ਪਿਤਾ ਹੈ ਨਹੀਂ, ਨਾਲ ਮਿਲਣੀ ਮੇਰੇ ਨਾਲ ਕੌਣ ਕਰੂ? ਗੁਰੂ ਨਾਨਕ ਪਾਤਸ਼ਾਹ ਕਹਿੰਦੇ ਮੈਂ ਇਹਦਾ ਪਿਤਾ ਹੀ ਹਾਂ। ਤਾਂ ਉਹ ਕਹਿੰਦਾ ਮਹਾਰਾਜ ਵੀ ਫਿਰ ਜੰਨ ਨੀ? ਗੁਰੂ ਨਾਨਕ ਪਾਤਸ਼ਾਹ ਕਹਿੰਦੇ 33 ਕਰੋੜ ਦੇਵਤਾ ਸੱਦ ਲਾਂਗੇ। 33 ਕਰੋੜ ਦੇਵਤਾ ਸੱਦਿਆ ਤੇ ਉਹ ਕਹਿੰਦਾ ਮਹਾਰਾਜ ਮੇਰੇ ਕੋਲ ਤਾਂ ਇੰਨਾ ਪਦਾਰਥ ਨਹੀਂ ਹੈ, ਮੈਂ ਜੰਨ ਨੂੰ ਕਿੱਥੋਂ ਖਵਾਊਂ? ਗੁਰੂ ਨਾਨਕ ਕਹਿੰਦੇ ਜਿੱਥੋਂ ਜੰਨ ਆਈ ਆ ਉੱਥੋਂ ਹੀ ਪਦਾਰਥ ਆਜੂ। ਉਹ ਪਦਾਰਥ ਵੀ ਸੁਰਗ ਲੋਕ ਚੋਂ ਆਇਆ, ਫਿਰ ਭਰਥਰੀ ਦਾ
ਉੱਥੇ ਗੁਰੂ ਨਾਨਕ ਪਾਤਸ਼ਾਹ ਨੇ ਸਾਰਾ ਰਸਮ ਪਿਤਾਲੀ ਵੀ ਆਪ ਕੀਤੀ, ਮਿਲਣੀ ਕੀਤੀ ਔਰ ਉਸ ਦੇ ਠੇਰੇ ਹੋਏ। ਉਸ ਤੋਂ ਬਾਅਦ ਭਰਥਰੀ ਨੂੰ ਕਹਿੰਦੇ ਚੱਲ ਭਰਥਰੀ ਚੱਲੀਏ। ਉਹ ਕਹਿੰਦਾ ਮਹਾਰਾਜ ਵੀ ਹੁਣ ਇਹ ਲੜਕੀ ਮੇਰੇ ਘਰਾਂ ਵਾਲੀ, ਕਹਿੰਦੇ ਇਹ 10,000 ਬਰਾ ਮੰਦਰਾਂ ਚੱਲ ਪਰਬਤ 'ਤੇ ਭਗਤੀ ਕਰਕੇ ਫੇਰ ਦੇਵਦੇ ਹੀ ਪਾ ਕੇ ਮੁਕਤ ਹੋ ਜੂ, ਬਸ ਇੰਨਾ ਹੀ ਸੀ। ਗੁਰੂ ਨਾਨਕ ਪਾਤਸ਼ਾਹ ਨੇ ਉਹ ਲੜਕੀ ਨੂੰ ਕਿਹਾ ਬੀਬੀ ਬਈ ਤੂੰ 5-4 ਦਿਨਾਂ 'ਚ ਸੱਚਖੰਡ ਨੂੰ ਚਲੀ ਜਾਵੇਂਗੀ, ਤੂੰ 10,000 ਬਰਾ ਮੰਦਰਾਂ ਚੱਲ ਪਰਬਤ 'ਤੇ ਭਗਤੀ ਕਰ, ਫਿਰ ਜੋਤ ਵਿੱਚ ਜੋਤ ਮਿਲ ਜੂ। ਤੁਹਾਡਾ ਅੱਜ ਤੋਂ ਸੰਯੋਗ 3 ਜਨਮ ਦਾ ਸੀ ਜਿਹੜਾ ਪੂਰਾ ਹੋ ਗਿਆ, ਹੁਣ ਨਾ ਤੂੰ ਇਹਦੋਂ ਕੁਛ ਲੈਣਾ ਨਾ ਇਹਨੇ ਤੈਥੋਂ ਲੈਣਾ, ਤੁਹਾਡਾ ਸੰਯੋਗ ਭੁਗਤ ਗਿਆ। ਗੁਰੂ ਨਾਨਕ ਪਾਤਸ਼ਾਹ ਨੇ ਇੰਨਾ ਕਹਿ ਕੇ ਉਹ ਦੱਸਿਆ ਵੀ ਉੱਥੋਂ ਡਾਰੀ ਮਾਰਿਆ ਏ। ਸੋ ਇਹ ਭਰਥਰੀ ਦੀ ਬਿਪਤ ਜਿਵੇਂ ਗੁਰੂ ਨਾਨਕ ਪਾਤਸ਼ਾਹ ਨੇ ਹਰੀ, ਸੋ ਗੁਰੂ ਨਾਨਕ ਪਾਤਸ਼ਾਹ ਦਿਆਲੂ ਸੀ, ਫਿਰ ਸਿੱਧ ਮੰਡਲੀ ਵਿੱਚ ਆ ਗਏ। ਸੋ ਇਹ ਪ੍ਰਸੰਗ ਇੱਥੇ ਪੂਰਾ ਹੋਇਆ। ਆਰੀ ਆਰ ਪ੍ਰਵਾਨ ਕਰਨ, ਅਸੀਂ ਕੰਪਨੀ ਸਿੰਘਪੁਰ ਸੰਗਤ ਦਾ ਧੰਨਵਾਦ ਕਰਦੇ ਹੋਏ ਇੱਥੇ ਸਮਾਪਤੀ ਕਰਦੇ ਹਾਂ। ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।